ਵਾਹਿਗੁਰੂ ਜੀ ਜੈਸੇ ਬ੍ਰਿਥਾਵੰਤ ਜੰਤ ਪੁੱਛੈ ਬੈਦ ਬੈਦ ਪ੍ਰਤ ਚੌਲੋ ਨਾ ਰੋਗ ਮਿਟਤ ਤੌਲੋ ਬਿਲਲਾਤ ਹੈ ਜੈਸੇ ਭੀਖ ਮੰਗਤ ਭਿਖਾਰੀ ਘਰ ਘਰ ਡੋਲੈ ਤੌਲੋ ਨਹੀਂ ਆਵੈ ਚੈਨ ਜੌਲੋ ਨਾ ਅਗਾਤ ਹੈ ਜੈਸੇ ਬਿਰਹਿਣੀ ਸੌਣ ਸਗਨ ਲਗਨ ਸੋਧੈ ਜੌਲੋ ਨਾ ਪਧਾਰ ਭੇਟੇ ਤੌਲੋ ਅਕੁਲਾਤ ਹੈ ਤੈਸੇ ਖੋਜੀ ਖੋਜੇ ਅਲ ਕਮਲ ਕਮਲ ਗਤ ਚੌਲੋ ਨਾ ਪਰਮ ਪਦ ਸੰਪਟ ਸਮਾਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਖਾਲਸਾ ਸਾਧ ਸੰਗਤ ਜੀ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਦਾ ਸਦਕਾ ਅੱਜ ਪੰਜ ਰੋਜ਼ਾ ਗੁਰਮਤਿ ਸਮਾਗਮ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ 'ਤੇ ਆਸਟ੍ਰੇਲੀਆ ਦੇ ਟਕਸਾਲ ਦੇ ਸਿੰਘ UK ਤੋਂ ਗੁਰਮੁਖ ਪਿਆਰੇ ਸੋ USA ਤੋਂ ਗੁਰਮੁਖ ਪਿਆਰੇ ਬੇਅੰਤ ਹੀ ਟਕਸਾਲ ਦੇ ਵਿਦਿਆਰਥੀ ਜਾਣ ਹਰ ਸਾਲ ਦੀ ਤਰ੍ਹਾਂ ਇਹ ਗੁਰਮਤਿ ਸਮਾਗਮ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਯਾਦ ਵਿੱਚ ਕਰਵਾਉਂਦੇ ਨੇ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ ਹੈ ਜਿੱਥੇ ਬੇਅੰਤ ਗੁਰੂ ਕੀਆਂ ਸੰਗਤਾਂ ਸੋ ਪਹੁੰਚ ਕਰਕੇ ਗੁਰਮਤਿ ਦੀਆਂ ਵਿਚਾਰਾਂ ਕੀਰਤਨ ਸੁਣ ਰਹੇ ਹੋ ਉੱਥੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਆਨੰਦ ਸੇਵਕ ਛੇਵੇਂ ਪਾਤਸ਼ਾਹ ਜੀ ਦਾ ਰੂਪ ਸਵਰੂਪ ਹਿਰਦਾ ਰੂਪ ਬਾਬਾ ਵਿਧੀ ਚੰਦ ਸਾਹਿਬ ਜੀ ਜਿਨ੍ਹਾਂ ਨੂੰ ਮਹਾਨ ਵਰਾਂ ਦੀ ਪ੍ਰਾਪਤੀ ਹੋਈ ਗੁਰੂ ਨੇ ਸੇਵਾ 'ਤੇ ਪ੍ਰਸੰਨ ਹੋ ਕੇ ਬਚਨ ਕਹੇ ਵਿਧੀ ਚੰਦ ਸ਼ੀਨਾ ਗੁਰੂ ਕਾ ਸੀਨਾ ਫਿਰ ਸਦਾ ਸਾਂਝ ਤੇਰੀ ਪੁਸ਼ਤੈਨੀ ਨਿਭੈ ਗੁਰ ਘਰ ਸੰਗ ਸੁਖੈਨੀ ਤੋਰ ਮੋਰ ਮੈਂ ਭੇਦ ਨਾ ਕੋਈ ਗੁਰਸਿੱਖ ਨਾਮ ਰਹੇ ਅਬਦੋਈ ਮਹਾਨ ਵਰਾਂ ਦੀ ਪ੍ਰਾਪਤੀ ਕਰਨ ਵਾਲੇ ਬਾਬਾ ਵਿਧੀ ਚੰਦ ਸਾਹਿਬ ਜੀ ਦੇ 12ਵੇਂ ਜਾਣਸ਼ੀਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਆਪ ਸੰਗਤਾਂ ਦੇ ਸੱਦੇ 'ਤੇ ਪਿਆਰ ਦੇ ਨਾਲ ਹਾਜ਼ਰੀ ਭਰਨ ਵਾਸਤੇ ਆਏ ਨੇ ਭਾਵੇਂ ਸਮਾਂ ਬਾਬਾ ਜੀ ਕੋ ਬਹੁਤਾ ਨਹੀਂ ਕਿਉਂਕਿ ਬਾਬਾ ਵਿਧੀ ਚੰਦ ਸਾਹਿਬ ਜੀ ਦੇ 10ਵੇਂ ਜਾਣਸ਼ੀਨ ਸੱਚਖੰਡ ਵਾਸੀ ਹਠੀ ਤਪੀ ਪਰਉਪਕਾਰੀ ਮਹਾਂਪੁਰਖ ਜਥੇਦਾਰ ਬਾਬਾ ਸੋਹਣ ਸਿੰਘ ਸਾਹਿਬ ਜੀ ਦੀ ਸਾਲਾਨਾ ਬਰਸੀ ਸਵੇਰੇ ਆਰੰਭ ਹੋ ਰਹੀ ਹੈ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਨੇ ਔਰ ਪਰਸੋਂ ਭੋਗ ਪੈ ਕੇ ਦੀਵਾਨ ਸਜਣੇ ਨੇ ਅਤੇ ਬਾਬਾ ਜੀ ਉੱਧਰ ਵੀ ਜ਼ਿੰਮੇਵਾਰੀ ਨਿਭਾ ਰਹੇ ਨੇ ਪਰ ਤੁਹਾਡੇ ਪਿਆਰ ਦਾ ਸਦਕਾ
ਮਹਾਂਪੁਰਖ ਹਾਜ਼ਰੀ ਭਰਨ ਆਏ ਨੇ। ਸਾਰੀਆਂ ਸੰਗਤਾਂ ਵੱਲੋਂ, ਪ੍ਰਬੰਧਕਾਂ ਵੱਲੋਂ ਮਹਾਂਪੁਰਖਾਂ ਨੂੰ ਜਿਉਂ ਆਇਆ ਆਖਿਆ ਜਾਂਦਾ ਹੈ। ਮੇਰੇ ਤੋਂ ਪਹਿਲਾਂ ਭਾਈ ਗੁਰਪ੍ਰੀਤ ਸਿੰਘ ਸਾਹਿਬ ਜੀ, ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਜਿਨ੍ਹਾਂ ਨੇ ਆਪ ਜੀ ਦੇ ਨਾਲ ਗੁਰਬਾਣੀ ਦੀ ਸ਼ਬਦਾਂ ਦੀ ਸਾਂਝ ਪਾਈ ਹੈ। ਦਾਸ ਅੱਜ ਦੂਸਰੇ ਦਿਨ ਕਥਾ ਕਰਨ ਆਇਆ ਹੈ। ਯੂਕੇ ਤੋਂ ਫੋਨ ਆਇਆ ਸੀ ਕਿ ਤੁਸੀਂ ਅੰਮ੍ਰਿਤ ਵੇਲੇ 'ਤੇ ਬੋਲਣਾ ਹੈ, ਇਹ ਜੋ ਪਹਿਲਾਂ ਆਪਾਂ ਕਥਾ ਕੀਤੀ ਹੈ। ਅੱਜ ਉਹਨਾਂ ਕਿਹਾ ਕਿ ਅੱਜ ਤੁਸੀਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਕੁਝ ਬਚਨ ਸੰਗਤਾਂ ਦੇ ਨਾਲ ਸਾਂਝੇ ਕਰਨੇ ਨੇ। ਆਓ, ਗੁਰੂ ਰਹਿਮਤ ਕਰੇ, ਬਖਸ਼ਿਸ਼ ਕਰੇ, ਅਸੀਂ ਸਮਝ ਸਕੀਏ ਕਿ ਸ਼ਹੀਦ ਹੁੰਦਾ ਕੀ ਹੈ, ਸ਼ਹੀਦ ਕਿਹਨੂੰ ਆਖਿਆ ਜਾਂਦਾ ਹੈ, ਅਤੇ ਸ਼ਹੀਦ ਕਿੰਨੇ ਪ੍ਰਕਾਰ ਦਾ ਹੁੰਦਾ ਹੈ। ਕਿਉਂਕਿ ਸ਼ਹੀਦ ਅਰਬੀ ਦਾ ਸ਼ਬਦ ਹੈ, ਜਿਹੜਾ ਸੱਚੇ ਪਾਸੇ ਗਵਾਹੀ ਭਰਨ ਵਾਲਾ ਹੋਵੇ ਉਸਨੂੰ ਕਹਿੰਦੇ ਨੇ ਸ਼ਹੀਦ। ਜਿਹੜਾ ਦੇਸ਼ ਤੋਂ, ਕੌਮ ਤੋਂ, ਧਰਮ ਤੋਂ ਆਪਣਾ ਆਪ ਕੁਰਬਾਨ ਕਰ ਦੇਵੇ, ਖੂਨ ਦਾ ਕਤਰਾ ਕਤਰਾ ਵਹਾ ਦੇਵੇ, ਪਰ ਆਪਣੇ ਧਰਮ ਨੂੰ, ਆਪਣੀ ਕੌਮ ਨੂੰ, ਆਪਣੇ ਦੇਸ਼ ਨੂੰ ਆਂਚ ਨਾ ਲੱਗਣ ਦੇਵੇ, ਉਸਨੂੰ ਸ਼ਹੀਦ ਕਿਹਾ ਜਾਂਦਾ ਹੈ। ਵੈਸੇ ਦੋ ਦੇਸ਼ ਲੜਦੇ ਨੇ, ਹਰ ਇੱਕ ਦੇਸ਼ ਦੇ ਮਰਨ ਵਾਲੇ ਬੰਦਿਆਂ ਨੂੰ ਸ਼ਹੀਦੀ ਦਰਜਾ ਦਿੱਤਾ ਜਾਂਦਾ ਦੇਸ਼ ਵੱਲੋਂ, ਪਰ ਇਹ ਨਹੀਂ ਵੇਖਿਆ ਜਾਂਦਾ ਸੱਚ ਕੀ ਹੈ ਅਤੇ ਝੂਠ ਕੀ ਹੈ। ਪਰ ਗੁਰੂ ਘਰ ਦੇ ਅੰਦਰ ਉਹਨਾਂ ਸ਼ਹੀਦਾਂ ਦੀ ਮਹਾਨਤਾ ਹੈ, ਉਹਨਾਂ ਸ਼ਹੀਦਾਂ ਨੂੰ ਪੂਜਿਆ ਜਾਂਦਾ ਹੈ ਜਿਨ੍ਹਾਂ ਨੇ ਧਰਮ ਦੇ ਵਾਸਤੇ ਆਪਣਾ ਆਪ ਕੁਰਬਾਨ ਕੀਤਾ ਹੈ। ਜਿਸ ਅਮਰ ਸ਼ਹੀਦ ਮਹਾਂਪੁਰਖਾਂ ਦੇ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨ 'ਤੇ ਬੈਠੇ ਹੋ, ਇਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਵਿੱਤਰਤਾ ਦੇ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ ਹੈ। ਇੱਥੇ ਬਸ ਨਹੀਂ, ਜੇ ਹੋਣੀ ਨੇ ਮਿਹਣਾ ਮਾਰਿਆ ਹੈ ਕਿ ਬਾਬਾ ਦੀਪ ਸਿੰਘ ਤੂੰ ਤਾਂ ਕਹਿੰਦਾ ਸੀ ਹਰਿਮੰਦਰ ਸਾਹਿਬ ਆਜ਼ਾਦ ਕਰਾਉਣਾ ਹੈ ਅਤੇ ਤੂੰ ਰਾਹ 'ਚ ਢਹਿ ਢੇਰੀ ਹੋ ਚੱਲਿਆ ਹੈ। ਉਸੇ ਵੇਲੇ ਆਪਣਾ ਸੀਸ ਤਲੀ 'ਤੇ ਟਿਕਾ ਕੇ ਸੱਜੇ ਹੱਥ ਨਾਲ 18 ਸਿਰ ਦਾ ਖੰਡਾ ਫੜ ਕੇ ਹਰਿਮੰਦਰ ਸਾਹਿਬ ਨੂੰ ਜਾ ਕੇ ਆਜ਼ਾਦ ਕਰਾਇਆ ਸੀ। ਉਹ ਐਸੇ ਮਹਾਨ ਸ਼ਹੀਦ ਨੇ, ਅੱਜ ਉਹਨਾਂ ਦੀ ਫੋਟੋ ਵੀ ਵੇਖੋ, ਚਿੱਤਰ ਵੀ ਵੇਖੋ, ਅਤੇ ਹੱਥ ਵਿੱਚ ਖੰਡਾ ਫੜਿਆ, ਐਂ ਮਹਿਸੂਸ ਹੁੰਦਾ ਜਿਤਨਾ ਹੋਣੀ ਨੂੰ ਲਲਕਾਰ ਰਹੇ ਹੁਣ ਵੀ ਜੇ ਤੇਰੇ ਵਿੱਚ ਹਿੰਮਤ ਹੈ ਤਾਂ ਸਾਡੇ ਵੱਲ ਆ ਕੇ ਵਿਖਾ। ਐਸੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ 'ਤੇ ਸਜੇ ਹੈ। ਗੁਰੂ ਅਰਜਨ ਸਾਹਿਬ ਜੀ ਨੇ ਬਾਣੀ ਵਿੱਚ ਇੱਕ ਸ਼ਬਦ ਲਿਖਿਆ ਹੈ ਧਨਾਸਰੀ ਰਾਗ ਦੇ ਅੰਦਰ, ਜਿਹਦੇ ਵਿੱਚ ਉਹ ਕਹਿੰਦੇ ਨੇ ਜਾਗੋ ਹਰ ਰੰਗ ਲਾਗੋ ਇਸ ਯੁੱਗ ਮਹਿ ਸੋ ਕਹੀਅਤ ਹੈ ਸੂਰਾ, ਕਿ ਜਿਸ ਨੂੰ ਇਸ ਕਲਯੁੱਗ ਦੇ ਸਮੇਂ ਦੇ ਅੰਦਰ ਪਰਮੇਸ਼ੁਰ ਦੇ ਨਾਮ ਦਾ ਰੰਗ ਲੱਗ ਜਾਵੇ ਉਹ ਸੂਰਮਾ ਕਿਹਾ ਜਾਂਦਾ ਹੈ। ਕਿਉਂਕਿ ਸਿੱਖਾਂ ਨੇ ਕਿਹਾ ਸੀ ਸੱਚੇ ਪਾਤਸ਼ਾਹ ਜਦੋਂ ਦੀ ਦੁਨੀਆ ਬਣੀ ਹੈ ਉਦੋਂ ਦੇ ਕੌਮ ਦੇਸ਼ ਵਾਸਤੇ ਲੋਕ ਸ਼ਹੀਦ ਹੁੰਦੇ ਨੇ, ਔਰ ਆਪੋ ਆਪਣੇ ਧਰਮ ਦੇ ਅਨੁਸਾਰ ਉਹਨੂੰ ਸ਼ਹੀਦੀ ਦਰਜਾ ਦਿੱਤਾ ਜਾਂਦਾ ਹੈ। ਅਤੇ ਤਿੰਨ ਪ੍ਰਕਾਰ ਦੇ ਸੂਰਮੇ ਕਹੇ ਜਾਂਦੇ ਨੇ, ਯੋਧਾ, ਸੋ ਮਹਾਬਲੀ ਅਤੇ ਸੂਰਮਾ। ਸੱਚੇ ਪਾਤਸ਼ਾਹ ਅਸਲੀ ਸੂਰਮਾ ਕਿਹੜਾ ਹੈ? ਹਜ਼ੂਰ ਸੱਚੇ ਪਾਤਸ਼ਾਹ ਨੇ ਕਿਹਾ ਸੀ ਜਿਹਨੂੰ ਹਰੀ ਦੇ ਪਰਮੇਸ਼ੁਰ ਦਾ ਨਾਮ ਰੰਗ ਲੱਗ ਜਾਵੇ
ਨਾਮ ਰੰਗ ਵਿੱਚ ਰੰਗਿਆ ਜਾਵੇ ਉਹ ਸੂਰਮਾ ਕਿਹਾ ਜਾਂਦਾ ਹੈ। ਇੱਥੇ ਇੱਕ ਸੂਰਮੇ ਦੀ ਗੱਲ ਹੋਈ ਹੈ। ਜਪਜੀ ਸਾਹਿਬ ਦਾ ਤੁਸੀਂ ਪਾਠ ਰੋਜ਼ ਕਰਦੇ ਹੋ, ਸੈਂਤਵੀਂ ਪੌੜੀ ਪੜ੍ਹੋ, ਉਹਦੇ ਵਿੱਚ ਸੱਚੇ ਪਾਤਸ਼ਾਹ ਨੇ ਤਿੰਨ ਪ੍ਰਕਾਰ ਦੇ ਸੂਰਮਿਆਂ ਦਾ ਕਥਨ ਕੀਤਾ ਹੈ। ਤਿੱਥੇ ਜੋਧ ਮਹਾਂਬਲ ਸੂਰ, ਭਾਵ ਜੋਧਾ ਮਹਾਂਬਲ ਅਤੇ ਸੂਰਮਾ, ਤਿੰਨ ਸੂਰਮਿਆਂ ਦਾ ਕਥਨ ਕੀਤਾ ਹੈ। ਦੂਸਰੇ ਰੂਪ ਵਿੱਚ ਇਸ ਨੂੰ ਕਿਹਾ, ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ, ਸੋ ਯੋਧੇ ਨੂੰ ਕਿਹਾ ਜਾਂਦਾ ਹੈ ਸੋ ਰਥੀ ਸੂਰਮਾ, ਮਹਾਂਬਲੀ ਨੂੰ ਕਿਹਾ ਜਾਂਦਾ ਹੈ ਮਹਾਂਬਲੀ ਸੂਰਮਾ, ਅਤੇ ਸੂਰਮੇ ਨੂੰ ਕਿਹਾ ਜਾਂਦਾ ਅੱਥ ਰਥੀ ਸੂਰਮਾ। ਸੱਚੇ ਪਾਤਸ਼ਾਹ ਕਹਿੰਦੇ ਪਹਿਲਾਂ ਅੰਦਰੋਂ ਸੂਰਮੇ ਬਣਨ ਦੀ ਲੋੜ ਹੈ। ਜਿੰਨਾ ਚਿਰ ਤੁਸੀਂ ਅੰਦਰੋਂ ਟਿਕਾਅ ਵਿੱਚ ਨਹੀਂ ਆਏ, ਜੇ ਤੁਹਾਡੇ ਵਿੱਚ ਹੱਥ ਵਿੱਚ ਤਲਵਾਰ ਆ ਵੀ ਜਾਵੇਗੀ, ਇਹ ਜ਼ੁਲਮ ਕਰੇਗੀ। ਸੱਚੇ ਪਾਤਸ਼ਾਹ ਨੇ ਸ੍ਰੀ ਸਾਹਿਬ ਉਹਨਾਂ ਦੇ ਹੱਥ ਵਿੱਚ ਪਕੜਾਈ ਹੈ ਜਿਹੜੇ ਇਨਸਾਫ਼ ਪਸੰਦ ਸਿੱਖ ਸੀ, ਔਰ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਵੀ ਜਣੇ ਖੜੇ ਨਾਲ ਲੜਾਈ ਨਹੀਂ ਕਰਨੀ, ਧਰਮ ਦੀ, ਕੌਮ ਦੀ, ਦੇਸ਼ ਦੀ ਰੱਖਿਆ ਵਾਸਤੇ ਸ੍ਰੀ ਸਾਹਿਬ ਕੱਢਣੀ ਹੈ। ਛੇਵੇਂ ਪਾਤਸ਼ਾਹ ਨੇ ਵੀ ਕਿਹਾ ਸੀ, ਮਹਾਰਾਜ ਨਿਆਂ ਨਹੀਂ ਮਿਲਦਾ, ਅਸੀਂ ਮੰਗਦੇ ਹਾਂ, ਜਰਵਾਣੇ ਲੋਕ ਸਾਨੂੰ ਨਿਆਂ ਨਹੀਂ ਦਿੰਦੇ। ਸੱਚੇ ਪਾਤਸ਼ਾਹ ਨੇ ਆਖਿਆ ਕਦੀ ਨਿਆਂ ਨਹੀਂ ਮਿਲੇਗਾ। ਮਹਾਰਾਜ ਕਿਉਂ? ਮਹਾਰਾਜ ਕਹਿੰਦੇ ਜਿਨ੍ਹਾਂ ਤੋਂ ਨਿਆਂ ਮੰਗਦੇ ਉਹਨਾਂ ਕੋਲ ਤਲਵਾਰ ਹੈ, ਜਿਹੜੇ ਨਿਆਂ ਮੰਗਦੇ ਨੇ ਨਿਹੱਥੇ ਨੇ, ਉਹਨਾਂ ਕੋਲ ਹੈ ਕੁਝ ਨਹੀਂ, ਉਹ ਸ੍ਰੀ ਸਾਹਿਬ ਨਾਲ ਡਰਾ ਦਿੰਦੇ ਨੇ, ਤੁਸੀਂ ਆਪਣਾ ਹੱਕ ਨਹੀਂ ਮੰਗਦੇ। ਮਹਾਰਾਜ ਫਿਰ ਕੀ ਕੀਤਾ ਜਾਵੇ? ਮਹਾਰਾਜ ਕਹਿਣ ਲੱਗੇ ਜਿੱਥੇ ਚੰਗੀ ਮਾਲਾ ਰੱਖਦੇ ਉਹਨਾਂ ਚੰਗੀ ਸ੍ਰੀ ਸਾਹਿਬ ਹੀ ਰੱਖਿਆ ਕਰੋ, ਚੰਗੀ ਗੱਲ ਦਾ ਪ੍ਰਚਾਰ ਕਰਿਆ ਕਰੋ ਜ਼ਰੂਰ। ਜੇ ਕੋਈ ਸੁਣਦਾ ਹੈ ਤਾਂ ਚੰਗੀ ਗੱਲ ਹੈ, ਜੇ ਨਹੀਂ ਸੁਣਦਾ, ਧਰਮ ਦੇ ਬਰਖਲਾਫ ਬੋਲਦਾ ਹੈ ਤਾਂ ਸ੍ਰੀ ਸਾਹਿਬ ਮਿਆਣ 'ਚੋਂ ਬਾਹਰ ਕੱਢ ਲੈਣੀ, ਪਾਪ ਨਹੀਂ ਹੈ, ਮਿਆਣ ਦੇ ਵਿੱਚੋਂ ਸ੍ਰੀ ਸਾਹਿਬ ਕੱਢ ਲਓ। ਇਹ ਸੱਚੇ ਪਾਤਸ਼ਾਹ ਨੇ ਆਪ ਮੀਰੀ ਪੀਰੀ ਦੀਆਂ ਸ੍ਰੀ ਸਾਹਿਬਾਂ ਪਹਿਨੀਆਂ ਸੀ ਔਰ ਸਿੱਖਾਂ ਨੂੰ ਪਹਿਨਾਈਆਂ ਸੀ, ਕਿਉਂਕਿ ਉਦੋਂ ਦਾ ਸੂਰਮਾ ਵੀ ਅਧੂਰਾ ਸੀ। ਜਦੋਂ ਉਹਨੂੰ ਕੋਈ ਤੰਗ ਕਰਦਾ, ਉਹ ਮਹਾਂਪੁਰਖ ਕੋਲ ਜਾਂਦਾ ਸੀ, ਮੇਰੀ ਅਰਦਾਸ ਕਰ, ਫਲਾਣਾ ਮੈਨੂੰ ਤੰਗ ਕਰਦਾ ਹੈ। ਜਿਸ ਵੇਲੇ ਮਹਾਂਪੁਰਖ ਨੂੰ ਕੋਈ ਤੰਗ ਕਰਦਾ, ਉਹ ਸੂਰਮੇ ਕੋਲ ਆਉਂਦਾ ਸੀ, ਮੇਰੀ ਮਦਦ ਕਰ। ਹਜ਼ੂਰ ਸੱਚੇ ਪਾਤਸ਼ਾਹ ਨੇ ਆਖਿਆ ਮੈਂ ਸਿੱਖ ਅਧੂਰਾ ਨਹੀਂ ਰਹਿਣ ਦੇਣਾ, ਇਹ ਜਿੱਥੇ ਸੰਤ ਹੈ ਨਾਲ ਸਿਪਾਹੀ ਵੀ ਹੋਵੇਗਾ। ਸੱਚੇ ਪਾਤਸ਼ਾਹ ਨੇ ਆਖਿਆ ਸਿੱਖਾ ਮਾਲਾ ਫੇਰ, ਬੰਦਗੀ ਕਰ, ਪਰ ਇਹ ਖਿਆਲ ਰੱਖ ਤੇਰੀ ਕੋਈ ਦਸਤਾਰ ਨਾ ਲਾ ਕੇ ਲੈ ਜਾਵੇ। ਜੇ ਤੂੰ ਆਪਣੀ ਸਵੈ ਰੱਖਿਆ ਨਹੀਂ ਕਰ ਸਕੇਗਾ ਤੇ ਦੂਜੇ ਨੂੰ ਤੂੰ ਕਿਤਨਾ ਰੱਖਿਆ ਕਰ ਲਵੇਗਾ। ਇਹ ਛੇਵੇਂ ਪਾਤਸ਼ਾਹ ਨੇ ਕਿਰਪਾ ਕੀਤੀ ਸੀ, ਰਹਿਮਤ ਕੀਤੀ ਸੀ, ਅੰਦਰ ਦੇ ਸੂਰਮੇ ਬਣਨ ਵਾਸਤੇ ਗੁਰੂ ਨਾਨਕ ਸਾਹਿਬ ਨੇ ਪ੍ਰੇਰਿਤ ਕੀਤਾ ਹੈ। ਅੰਦਰ ਦੇ ਸੂਰਮੇ ਬਣਨ ਵਾਸਤੇ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ, ਗੁਰੂ ਅਰਜਨ ਸਾਹਿਬ ਔਰ ਸਤਿਗੁਰੂ ਹਰਰਾਏ ਸਾਹਿਬ, ਸਤਿਗੁਰੂ ਹਰਕ੍ਰਿਸ਼ਨ ਸਾਹਿਬ ਔਰ ਸਤਿਗੁਰੂ ਅੱਠਵੇਂ ਪਾਤਸ਼ਾਹ ਹਰਕ੍ਰਿਸ਼ਨ ਸਾਹਿਬ ਜੀ ਨੇ ਵੀ ਇਹ ਉਪਦੇਸ਼ ਬਖਸ਼ਿਆ। ਛੇਵੇਂ ਪਾਤਸ਼ਾਹ ਅਤੇ ਦਸਵੇਂ ਪਾਤਸ਼ਾਹ ਨੇ ਬਾਹਰ ਦਾ ਸੂਰਮਾ ਬਣਾਇਆ ਹੈ। ਪਹਿਲਾਂ ਅੰਦਰ ਦੇ ਜਦੋਂ ਸਿੱਖ ਸੂਰਮੇ ਬਣ ਗਏ, ਉਹਨਾਂ ਦੇ ਹੱਥ ਸ੍ਰੀ ਸਾਹਿਬ ਦਿੱਤੀ ਹੈ। ਨਹੀਂ ਤਾਂ ਦੁਨੀਆਂ ਵਿੱਚ ਰਿਵਾਜ ਹੈ ਕਿ ਰਾਜ ਬਦਲਦਾ ਹੈ, ਸੂਰਮੇ ਬਦਲਦੇ ਨੇ, ਪਰ ਅਨਿਆਂ ਹੀ ਹੁੰਦਾ ਰਹਿੰਦਾ, ਨਿਆਂ ਨਹੀਂ ਹੁੰਦਾ, ਕਿਉਂਕਿ ਇੱਕ ਜ਼ਾਲਮ ਜਾਂਦਾ ਹੈ ਅਤੇ ਦੂਜਾ ਜ਼ਾਲਮ ਆ ਜਾਂਦਾ ਹੈ। ਪਰ ਸੱਚੇ ਪਾਤਸ਼ਾਹ ਨੇ ਕਿਹਾ ਨਹੀਂ, ਮਨਪਸੰਦ ਲੋਕ ਜਿਹੜੇ ਅੰਦਰੋਂ ਸੂਰਮੇ ਨੇ,
ਜਿਹੜੇ ਧੀਰਜਤਾ ਵਾਲੇ ਨੇ ਉਹਨਾਂ ਦੇ ਹੱਥ ਮੈਂ ਸ੍ਰੀ ਸਾਹਿਬ ਪਕੜਾਉਣੀ ਹੈ। ਅਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਤਦੇ ਕਿਹਾ ਸੀ, ਮਨ ਜੀਤਾ ਜਗ ਜੀਤ, ਪਹਿਲਾਂ ਮਨ ਰੂਪੀ ਰਾਜੇ ਨੂੰ ਜਿੱਤਣਾ ਕਰ, ਫਿਰ ਤੇਰੀ ਸੰਸਾਰ ਵਿੱਚ ਜਿੱਤ ਪ੍ਰਾਪਤ ਹੋਵੇਗੀ। ਵਿਦਵਾਨਾਂ ਨੇ ਵੀ ਲਿਖਿਆ ਹੈ ਕਿ ਜਿਹੜਾ ਆਪਣੇ ਸਰੀਰ ਨੂੰ ਕਸੰਗਤ ਤੋਂ ਬਚਾ ਲੈਂਦਾ ਹੈ ਨਾ, ਵੇਸ਼ਵਾ ਦੇ ਘਰ ਨਹੀਂ ਜਾਂਦਾ, ਸ਼ਰਾਬਖਾਨੇ ਨਹੀਂ ਜਾਂਦਾ, ਥੀਏਟਰਖਾਨੇ ਨਹੀਂ ਜਾਂਦਾ, ਆਪਣੇ ਸਰੀਰ ਨੂੰ ਰੋਕ ਕੇ ਰੱਖਦਾ ਹੈ, ਸੋ ਰਥੀ ਸੂਰਮਾ ਹੈ। ਜਿਹੜਾ ਦਸਾਂ ਇੰਦਰਿਆਂ 'ਤੇ ਕਾਬੂ ਰੱਖਦਾ ਹੈ, ਪੰਜ ਗਿਆਨ ਇੰਦਰੇ ਨੇ, ਪੰਜ ਕਰਮ ਇੰਦਰੇ ਨੇ, ਉਹ ਜਿਹੜਾ ਹੈ ਉਹ ਮਹਾਬਲ ਸੂਰਮਾ ਗਿਣਿਆ ਜਾਂਦਾ ਹੈ, ਉਹ ਮਹਾਰਥੀ ਸੂਰਮਾ ਗਿਣਿਆ ਜਾਂਦਾ ਹੈ। ਜਿਹਨੇ ਆਪਣੇ ਮਨ 'ਤੇ ਕਾਬੂ ਪਾ ਲਿਆ ਹੈ ਉਹ ਅਤਰਥੀ ਸੂਰਮਾ ਗਿਣਿਆ ਜਾਂਦਾ ਹੈ। ਇਸ ਤਰ੍ਹਾਂ ਵਿਦਵਾਨਾਂ ਨੇ ਆਪਣੀਆਂ ਵਿਚਾਰਾਂ ਜਿਹੜੀਆਂ ਨੇ ਇਹ ਬਹੁਤ ਢੰਗ ਦੇ ਨਾਲ, ਬਹੁਤ ਸੁੰਦਰ ਤਰੀਕੇ ਦੇ ਨਾਲ ਲਿਖੀਆਂ ਨੇ। ਇਹ ਵੀ ਲਿਖਿਆ ਹੈ ਕਿ ਰਜੋ ਤਮੋ ਸਤੋ ਗੁਣ ਨੇ ਤਿੰਨ, ਜਿਹੜਾ ਤਮੋ ਗੁਣ 'ਤੇ ਜਿੱਤ ਪ੍ਰਾਪਤ ਕਰਨ ਵਾਲਾ ਰਥੀ ਸੂਰਮਾ ਹੈ, ਜਿਹੜਾ ਰਜੋ ਗੁਣ 'ਤੇ ਜਿੱਤ ਪ੍ਰਾਪਤ ਕਰਨ ਵਾਲਾ ਹੈ ਉਹ ਮਹਾਰਥੀ ਸੂਰਮਾ ਹੈ, ਜਿਹੜਾ ਸਤੋ ਗੁਰ ਨੂੰ ਪਾ ਕੇ ਹੰਕਾਰ ਨਹੀਂ ਕਰਦਾ ਉਹ ਜਿਹੜਾ ਹੈ ਉਹ ਅਤਰਥੀ ਸੂਰਮਾ ਹੈ। ਇਸੇ ਤਰ੍ਹਾਂ ਬੜੀ ਲੰਮੀ ਵਿਚਾਰ ਹੈ, ਪਰ ਗੱਲ ਇੱਕ ਹੀ ਹੈ, ਆਪਣੇ ਮਨ 'ਤੇ ਕਾਬੂ ਪਾਉਣਾ, ਇੰਦਰਿਆਂ 'ਤੇ ਕਾਬੂ ਪਾਉਣਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀਰਤਨ ਦੀ ਦਾਤ ਬਖਸ਼ੀ ਹੈ, ਜਿਹੜੀ ਤੁਸੀਂ ਮੇਰੇ ਤੋਂ ਪਹਿਲਾਂ ਹਜ਼ੂਰੀ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ ਦੇ ਪਾਸੋਂ ਸੁਣ ਰਹੇ ਸੀ। ਕਿਉਂਕਿ ਸੁਰਤ ਨੂੰ ਸ਼ਬਦ ਨਾਲ ਜੋੜਨਾ, ਉਹਨਾਂ ਚਿਰ ਧਿਆਨ ਅਤੇ ਮਨ ਦਾ ਟਿਕਾਅ ਕਦੀ ਨਹੀਂ ਬਣ ਸਕਦਾ। ਮਨ ਦਾ ਟਿਕਾਅ ਬਣਾਉਣਾ ਹੈ ਤਾਂ ਕਥਾ ਅਤੇ ਕੀਰਤਨ ਜਿਹੜਾ ਹੈ ਧਿਆਨ ਲਾ ਕੇ, ਸੁਰਤ ਲਾ ਕੇ ਸੁਣਨ ਦੇ ਨਾਲ ਹੀ ਇਸ ਪਦ ਦੀ ਪ੍ਰਾਪਤੀ ਹੁੰਦੀ ਹੈ। ਸਾਡੇ ਸਰੀਰ ਦੇ ਅੰਦਰ 10 ਇੰਦਰੀਆਂ ਨੇ, 5 ਗਿਆਨ ਇੰਦਰੀਆਂ ਨੇ, 5 ਕਰਮ ਇੰਦਰੀਆਂ ਨੇ। ਕਰਮ ਇੰਦਰੀਆਂ ਵਿੱਚ ਪੈਰ ਨੇ, ਹੱਥ ਹੈ, ਮੂੰਹ ਹੈ, ਸਪਸ਼ਟ ਇੰਦਰੀ ਹੈ, ਗੁਦਾ ਹੈ, ਇਹ ਕਰਮ ਇੰਦਰੇ ਨੇ। ਅਤੇ 5 ਹੀ ਗਿਆਨ ਇੰਦਰੇ ਨੇ, ਅੱਖਾਂ ਨੇ, ਇਹਨਾਂ ਨੂੰ ਗਿਆਨ ਹੈ, ਦੂਰੋਂ ਵੇਖ ਕੇ ਦੱਸਦੇ ਕਿੱਡੀ ਦੂਰ ਹੈ, ਕਿਹੜਾ ਰੰਗ ਹੈ। ਜੇ ਹੋਰ ਬਰੀਕੀ ਵਿੱਚ ਜਾਓ ਤਾਂ ਅੱਖਾਂ ਰੰਗ ਨਹੀਂ ਦੱਸਦੀਆਂ, ਅੱਖਾਂ ਵੇਖਣ ਦਾ ਸਾਧਨ ਹੈ, ਦੂਰਬੀਨ ਹੈ, ਦੱਸਦਾ ਕੌਣ ਹੈ, ਬੁੱਧੀ ਦੱਸਦੀ ਹੈ ਵੀ ਕਿਹੜਾ ਰੰਗ ਹੈ। ਕੰਨ ਸੁਣ ਕੇ ਦੱਸਦੇ ਨੇ ਰਾਗ ਹੈ ਕਿ ਰੌਲਾ ਹੈ, ਚਮੜੀ ਸਪਰਸ਼ ਕਰਕੇ ਦੱਸਦੀ ਹੈ ਤੱਤਾ ਹੈ ਕਿ ਠੰਡਾ ਹੈ, ਇਸੇ ਤਰ੍ਹਾਂ ਰਸਨਾ ਚੱਖ ਕੇ ਦੱਸਦੀ ਹੈ ਖੱਟਾ ਮਿੱਠਾ, ਤਿਕਤ ਸਲੂਣਾ, ਚਰਪਟਾ ਅਤੇ ਕਸੈਲਾ, 6 ਪ੍ਰਕਾਰ ਦੇ ਰਸ ਨੇ। ਨੱਕ ਸੁੰਘ ਕੇ ਦੱਸਦਾ ਦੁਰਗੰਧੀ ਹੈ ਕਿ ਸੁਗੰਧੀ ਹੈ, ਇਹ 5 ਗਿਆਨ ਇੰਦਰੇ ਨੇ। ਅਤੇ 5 ਗਿਆਨ ਇੰਦਰਿਆਂ ਵਿੱਚੋਂ 2 ਇੰਦਰਿਆਂ ਦੀ ਬੜੀ ਮਹਾਨਤਾ ਹੈ, ਜਿੰਨਾ ਦੁਨੀਆ ਦਾ ਗਿਆਨ ਹੈ ਰੱਬ ਦਾ ਗਿਆਨ ਹੈ ਸਾਰਾ 2 ਇੰਦਰੀਆਂ ਨਾਲ ਇਕੱਠਾ ਕੀਤਾ ਜਾਂਦਾ ਹੈ। ਉਹ ਕਿਹੜੀਆਂ ਨੇ? ਉਹ ਹੈ ਕੰਨ ਅਤੇ ਰਸਨਾ। ਇਹਨਾਂ ਦੇ ਨਾਲ ਸਾਰਾ ਅਸੀਂ ਗਿਆਨ ਦੁਨੀਆ ਦਾ ਅਤੇ ਧਰਮ ਗਿਆਨ ਅਸੀਂ ਇਕੱਠਾ ਕਰ ਸਕਦੇ ਹਾਂ। ਇੱਕ ਮਾਤ ਭਾਸ਼ਾ ਕਿਹਾ ਜਾਂਦਾ ਹੈ, ਹੁਣ ਬੱਚਾ ਵੀ ਸਕੂਲੇ ਨਹੀਂ ਗਿਆ, ਮਾਤਾ ਵੀ ਨਹੀਂ ਪੜ੍ਹੀ, ਪਰ ਜਿੰਨੇ ਸ਼ਬਦ ਉਹਨੂੰ ਆਉਂਦੇ ਨੇ ਨਾ ਉਹ ਬੱਚੇ ਨੂੰ ਸਿਖਾ ਦਿੰਦੀ ਹੈ। ਮੈਂ ਇਸ ਗੱਲ ਵੱਲ ਤੁਰ ਪਿਆ ਅਤੇ ਇਹ ਕਥਾ ਮੁੱਕਣੀ ਨਹੀਂ। ਸਿਆਣੇ ਕਹਿੰਦੇ 5 ਸਾਲਾਂ ਵਿੱਚ ਜਿੰਨੀ ਮਾਂ ਘਰ ਬੈਠਿਆਂ ਬੱਚੇ ਨੂੰ ਵਿਦਿਆ ਸਿਖਾ ਦਿੰਦੀ ਹੈ ਨਾ, 10 ਸਾਲਾਂ ਵਿੱਚ ਬੱਚਾ ਉਨੀ ਸਿੱਖਦਾ ਹੈ। ਬੱਚਾ ਜੰਮਦਾ ਹੈ
ਉਹਦੇ ਕੋਲ ਸੁਰਤੀ ਨਹੀਂ, ਗਿਆਨ ਨਹੀਂ, ਵਿਚਾਰ ਨਹੀਂ, ਧਰਮ ਨਹੀਂ, ਸ਼ਕਤੀ ਨਹੀਂ, ਬੁੱਧੀ ਨਹੀਂ। ਮਾਂ ਹੌਲੀ ਹੌਲੀ ਸਿਰਜਦੀ ਹੈ, ਸਮੇਂ ਸਿਰ ਨਵਾਉਂਦੀ ਹੈ, ਸਮੇਂ ਸਿਰ ਕੱਪੜੇ ਬਦਲਦੀ ਹੈ, ਸਮੇਂ ਸਿਰ ਦੁੱਧ ਦਿੰਦੀ ਹੈ, ਸਮੇਂ ਨਾਲ ਸਲਾਉਂਦੀ ਹੈ, ਸਮੇਂ ਨਾਲ ਉਠਾਉਂਦੀ ਹੈ। ਇਹ ਕਰੜੀ ਮਿਹਨਤ ਨਾਲ ਫਿਰ ਬੱਚਾ ਆਪੇ ਹਾਜਤ ਕਰਨ ਵਾਸਤੇ ਇਸ਼ਾਰੇ ਕਰਦਾ ਹੈ, ਆਪੇ ਇਸ਼ਨਾਨ ਕਰਨ ਵਾਸਤੇ ਇਸ਼ਾਰੇ ਕਰਦਾ ਹੈ, ਭੁੱਖ ਲੱਗੀ ਤੋਂ ਦੱਸਦਾ ਹੈ। ਮਾਂ ਹੌਲੀ ਹੌਲੀ ਨਾਨਕਿਆਂ ਤੋਂ ਜਾਣੂ ਕਰਾਉਂਦੀ ਹੈ, ਇਤਰਾ ਮਾਮਾ, ਨਾਨਾ, ਨਾਨੀ। ਇਸੇ ਪ੍ਰਕਾਰ ਆਪਣੇ ਪਰਿਵਾਰ ਤੋਂ ਜਾਣੂ ਕਰਾਉਂਦੀ ਹੈ, ਬੇਬੇ ਹੈ, ਬਾਬਾ ਹੈ, ਚਾਚਾ ਹੈ, ਪਿਤਾ ਹੈ, ਇਹ ਕਿਹੜੇ ਸਕੂਲੋਂ ਪੜ੍ਹੇ ਹੈ, ਇਹ ਦਾਲ ਹੈ, ਸਬਜ਼ੀ ਹੈ, ਮੱਖਣ ਹੈ, ਘਿਓ ਹੈ, ਛੰਨਾ ਹੈ, ਬੱਕਰੀ ਹੈ, ਭਟੂਰਾ, ਗਿਣੀ ਜੋ ਮੁੱਕਦੇ ਹੀ ਨਹੀਂ। ਜਿੰਨਾ ਵੇਖੇ ਨਹੀਂ, ਸ਼ਹਿਰ 'ਚ ਬੱਚੇ ਰਹਿੰਦੇ, ਗਾਂ ਨੂੰ ਮੱਝ ਆਖੀ ਜਾਂਦੇ ਜੇ, ਕਿਉਂਕਿ ਵੇਖੀ ਨਹੀਂ, ਨਾ ਮਾਂ ਨੇ ਵੇਖੀ, ਨਾ ਉਹਨੇ ਪੜ੍ਹਾਇਆ। ਮਾਂ ਫਿਰ ਧਰਮ ਬਾਰੇ ਵੀ ਸਿਖਾਉਂਦੀ ਹੈ, ਗੁਰਦੁਆਰੇ ਜਾ ਕੇ ਮੱਥਾ ਟੇਕੀਦਾ ਹੈ, ਗੁਰੂ ਵੱਲ ਪੈਰ ਨਹੀਂ ਕਰੇਦੀ, ਪਾਪ ਲੱਗਦਾ ਹੈ, ਨੱਕ ਚੁੰਗਲ ਨਹੀਂ ਮਾਰੀਦੀ, ਬਿਮਾਰ ਹੋ ਜਾਈਦਾ ਹੈ। ਗੋਲੇ ਬੱਚੇ ਖਾਣਾ ਖਾਣ ਲੱਗਿਆਂ ਕੱਪੜੇ ਲਵੇੜ ਲੈਂਦੇ ਨੇ, ਤੂੰ ਚੰਗੀ ਤਰ੍ਹਾਂ ਖਾਣਾ ਹੈ, ਗੋਲੇ ਬੱਚੇ ਗਾਲਾਂ ਕੱਢਦੇ ਨੇ, ਸਿਆਣੇ ਰਲ ਕੇ ਖੇਡਦੇ ਨੇ, ਇਹ ਕਿੱਥੋਂ ਸਿੱਖਿਆ? ਇਹ ਸਾਰੀ ਮਾਂ ਨੇ ਵਿਦਿਆ ਦਿੱਤੀ ਹੈ। ਮਾਂ ਧਾਰਮਿਕ ਸੰਬੰਧੀ ਸਮਝਾਉਂਦੀ ਹੈ। ਭਾਈ ਗੁਰਦਾਸ ਜੀ ਨੇ ਵਾਰ ਲਿਖੀ ਹੈ, ਉਹਦੇ ਵਿੱਚ ਬੜਾ ਖੋਲ੍ਹ ਕੇ ਦੱਸਿਆ। ਖੈਰ, ਇਹਨੂੰ ਕਹਿੰਦੇ ਮਾਤ ਭਾਸ਼ਾ। ਅਸੀਂ ਮਾਤ ਭਾਸ਼ਾ ਕਿਹਨੂੰ ਸਮਝ ਲਿਆ? ਗੰਦੇ ਗੀਤ ਜਿਹੜੇ ਵਿਆਹਾਂ 'ਤੇ ਸੱਦ ਕੇ ਗਵਾ ਲੈਂਦੇ ਹਾਂ, ਇਹਨੂੰ ਕਹਿ ਦਿੱਤਾ ਸਾਡਾ ਕਲਚਰ ਹੈ। ਜੇ ਇਹ ਕਲਚਰ ਨਹੀਂ, ਇਹ ਸਤਿਆਨਾਸ ਹੈ, ਇਹਦੇ ਨਾਲ ਕੁਝ ਨਹੀਂ ਮਿਲਣ ਵਾਲਾ। ਖੈਰ, ਅਸੀਂ ਕਹਿੰਦੇ ਜਿਹੜਾ ਬੰਦਾ ਗੁੰਗਾ ਹੋਵੇਗਾ, ਬੋਲਾ ਹੋਵੇਗਾ, ਇਹ ਸਾਡੀ ਧਾਰਨਾ ਹੈ। ਯੂਰਪ ਵਾਲੇ ਇਸ ਗੱਲ ਨੂੰ, ਰੂਮ ਵਾਲੇ ਨਹੀਂ ਮੰਨਦੇ। ਰੂਮ ਵਾਲੇ ਕਹਿੰਦੇ ਨਹੀਂ, ਜਿਹੜਾ ਬੰਦਾ ਬੋਲਾ ਹੋਵੇਗਾ ਉਹ ਗੁੰਗਾ ਹੋਵੇਗਾ। ਪੁੱਛਿਆ ਕਿਉਂ? ਗੁੰਗਾ ਬੋਲਾ ਤਾਂ ਸੁਣਿਆ ਹੈ, ਬੋਲਾ ਗੁੰਗਾ ਕਿਸ ਤਰ੍ਹਾਂ? ਉਹ ਕਹਿੰਦੇ ਜਿਹੜੇ ਬੰਦੇ ਸੁਣਿਆ ਹੀ ਕੁਝ ਨਹੀਂ, ਗੁੰਗਾ ਹੀ ਹੈ, ਬੋਲੂਗਾ ਕੀ? ਵਿਦਿਆ ਦਾ ਸਿਲਸਿਲਾ ਕਿਸ ਤਰ੍ਹਾਂ ਚੱਲਦਾ ਹੈ? ਪਹਿਲਾਂ ਟੀਚਰ ਤੋਂ ਸੁਣਦੇ ਹੈ, ਉਹਨੂੰ ਯਾਦ ਕਰਦੇ ਹੈ, ਫਿਰ ਦੂਜੇ ਨੂੰ ਪੜ੍ਹਾਉਣੇ ਹੈ। ਵਿਦਿਆ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ। ਅਤੇ ਬੋਲੇ ਦਾ ਕਦੀ ਸੰਬੰਧ ਬਣ ਸਕਦਾ ਸੰਸਾਰ ਨਾਲ? ਕਦੀ ਨਹੀਂ ਬਣ ਸਕਦਾ। ਇਸ ਕਰਕੇ ਜਿਹੜੇ ਬੰਦੇ ਸੁਣਿਆ ਨਹੀਂ, ਉਹ ਪਸ਼ੂ ਰਹਿ ਜਾਂਦਾ ਹੈ। ਕਈ ਅਨਪੜ੍ਹ ਬੰਦੇ ਵਕੀਲ ਜਿੰਨੀ ਗੱਲ ਕਰਦੇ ਹੈ, ਕਿਉਂਕਿ ਉਹ ਬੰਦਿਆਂ ਵਿੱਚ ਬਹਿੰਦੇ ਨੇ, ਗੱਲਾਂ ਸੁਣਦੇ ਨੇ, ਪਹਿਲਾਂ ਸੁਣਨਾ ਪੈਂਦਾ ਹੈ, ਫਿਰ ਬੋਲਿਆ ਜਾਂਦਾ। ਜੇ ਸੁਣਿਆ ਕੁਝ ਨਹੀਂ ਤਾਂ ਬੋਲੂ ਕੀ? ਜੇ ਮਾਂ ਬੱਚੇ ਨਾਲ ਸਿਰ ਨਾ ਖਪਾਵੇ, ਚਾਚਾ ਪਾਪਾ ਨਾ ਆਖੇ, ਤੇ ਮੁੰਡਾ ਤੇ ਗੋਲਾ ਗੁੰਗਾ ਹੀ ਰਹਿ ਜੇ ਨਾ, ਕਿਤਨਾ ਬੋਲੂਗਾ ਬੱਚਾ? ਪਹਿਲਾਂ ਸੁਣਦਾ ਹੈ ਤੇ ਫਿਰ ਬੋਲਦਾ ਹੈ। ਗੁਰਮਤ ਇਹ ਗੱਲ ਕਹਿੰਦੀ ਹੈ ਵੀ ਇੰਜ ਕਰ, ਫਿਰ ਕੰਨਾਂ ਨੂੰ ਬਣਾ ਲਾ ਡੂੰਘੇ, ਇਹਨਾਂ ਰਾਹੀਂ ਕਥਾ ਕੀਰਤਨ ਅੰਦਰ ਘੱਲਿਆ ਕਰ ਤੇ ਜ਼ਬਾਨ ਕੜਛੀ ਨਾਲ ਵਰਤਾਇਆ ਕਰ। ਹੁਣ ਜੇ ਵੇਖੋ ਨਾ, ਡੂੰਘੇ ਵਿਆਹਾਂ 'ਤੇ ਹੁੰਦੇ ਆ, ਜੇ ਪਈ ਮਾਂ ਦੀ ਦਾਲ ਹੈ ਤਾਂ ਕੜਛੀ ਪਨੀਰ ਨਹੀਂ ਵਰਤਾ ਸਕਦੀ। ਅਤੇ ਜਿਹੜੇ ਬੰਦੇ ਨੇ ਦੁਨੀਆ ਭਰ ਦੇ ਗੰਦੇ ਗਾਣੇ ਸੁਣੇ ਨੇ, ਸਤਨਾਮ ਵਾਹਿਗੁਰੂ ਜ਼ਬਾਨ ਆਖੂਗੀ? ਕਦੀ ਵੀ ਨਹੀਂ ਆ ਸਕਦੀ। ਕਿਤਰਾ ਆਖੇਗੀ? ਅੰਦਰ ਹੈ ਹੀ ਨਹੀਂ। ਜੋ ਜੀ ਹੋਏ ਸੋ ਗਵਾਏ, ਮੋਹ ਕਾ ਕਹਿਆ ਵਾਓ। ਆ ਕੇਟਲੀ ਵਿੱਚ ਚਾਹ ਪਾ ਦਿਓ ਅਤੇ ਉਹਦੇ ਮੂੰਹ ਥਾਣੀ ਦੁੱਧ ਨਹੀਂ ਨਿਕਲਦਾ, ਚਾਹ ਹੀ ਨਿਕਲਦੀ ਹੈ। ਜਿਹੜੇ ਬੰਦੇ ਦੇ ਅੰਦਰ ਜੋ ਭਰਿਆ ਹੈ, ਜੇ ਉਹ ਗਾਣੇ ਸੁਣਦਾ ਤਾਂ ਬਾਥਰੂਮ ਵਿੱਚ ਵੀ ਗਾਣੇ ਸੋਵੇ ਗਾਵੇਗਾ,
ਟਰੈਕਟਰ ਚਲਾਉਂਦਾ ਵੀ ਗਾਣੇ ਗਾਵੇਗਾ ਉਹ ਸਤਨਾਮ ਵਾਹਿਗੁਰੂ ਨਹੀਂ ਆਖ ਸਕਦਾ, ਕਿਉਂਕਿ ਉਹਦੇ ਅੰਦਰ ਹੀ ਇਹ ਕੁਝ ਭਰਿਆ ਹੋਇਆ ਹੈ। ਅਤੇ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਪਿਆਰਿਆ ਕੰਨਾਂ ਨੂੰ ਬਣਾ ਡੂੰਘੇ, ਇਹਨਾਂ ਦੇ ਰਾਹੀਂ ਪਰਮੇਸ਼ਰ ਦਾ ਨਾਮ ਸੁਣ, ਤੇਰੇ ਅੰਦਰ ਜਾਵੇਗਾ ਜ਼ਬਾਨ ਕੜਛੀ ਨਾਲ ਫਿਰ ਤੂੰ ਵਰਤਾਵੀਂ, ਤੇਰੀ ਜ਼ਬਾਨ ਕੜਛੀ ਫਿਰ ਅੱਗੇ ਵਰਤਾਵੇਗੀ। ਪਰ ਸਾਡੀ ਉਹ ਹਾਲਤ ਹੈ ਪਾਗਲ ਫਕੀਰ ਵਰਗੀ। ਪਾਗਲ ਫਕੀਰ ਪਿੰਡ ਵਿੱਚ ਮੰਗਣ ਚਲੇ ਗਿਆ, ਜਦੋਂ ਮੰਗਣ ਗਿਆ ਤੇ ਅਲੱਖ ਜਗਾਈ, ਮਾਂ ਟੁੱਕਰ ਪਾ, ਇਹ ਅਲੱਖ ਇਤਰੇ ਜਗਾਉਂਦੇ ਸੀ ਜੋਗੀ ਕੰਨ ਪਾਟੇ, ਮਾਂ ਟੁੱਕਰ ਪਾ, ਕਿਸੇ ਮਾਈ ਨੇ ਦੁੱਧ ਪਾ ਤਾ, ਕਿਸੇ ਨੇ ਖੱਟਾ ਪਾ ਤਾ, ਤੁਸੀਂ ਦੱਸੋ ਦੁੱਧ ਦੇ ਪੱਲੇ ਕੀ ਰਿਹਾ ਹੋਊਗਾ ਜਿਹਦੇ ਵਿੱਚ ਖੱਟਾ ਪੈ ਗਿਆ। ਸਿਆਣੇ ਕਹਿੰਦੇ ਦੁੱਧ ਖਰਾਬ ਕਰਨ ਨੂੰ ਇੱਕ ਬੂੰਦ ਚਾਹੀਦੀ ਹੈ ਖੱਟੇ ਦੀ, ਟੰਨਾਂ ਦੇ ਟੰਨ ਖਰਾਬ ਹੋ ਜਾਂਦਾ ਹੈ। ਅਤੇ ਦੁੱਧ ਖਰਾਬ ਹੋ ਗਿਆ ਅਤੇ ਉਹਦਾ ਫਿਰ ਕੀ ਬਣਨਾ? ਕੁਝ ਵੀ ਨਹੀਂ। ਭਾਵ ਅਸੀਂ ਆਪਣੇ ਅੰਦਰ ਦੁੱਧ ਵੀ ਘੱਲਿਆ ਹੈ ਅਤੇ ਯੈਰ ਵੀ ਘੱਲਿਆ ਹੈ। ਆਹ ਦੁੱਧ ਇਕੱਠਾ ਕਰ ਰਹੇ ਹਾਂ, ਬਾਹਰ ਨਿਕਲਦੇ ਹਾਂ, ਨਿੰਦਿਆ ਯੈਰ ਪੈਣਾ ਸ਼ੁਰੂ ਹੋ ਜਾਣਾ, ਖੱਟਾ ਪੈਣਾ ਸ਼ੁਰੂ ਹੋ ਜਾਣਾ। ਲੈ ਫਲਾਣੀ ਭੈਣ ਨੇ ਆਖਿਆ ਸੀ, ਫਲਾਣੀ ਐਂ ਕਰਦੀ, ਫਲਾਣਾ ਐਂ ਕਰਦਾ ਸੀ, ਦੁੱਧ ਹੋ ਗਿਆ ਨਾ ਖਰਾਬ। ਦੁੱਧ ਸਾਡੇ ਕੋਲ ਥੋੜ੍ਹਾ, ਆਹ ਜਿਹੜਾ ਸਮਾਂ ਕੱਟਣਾ ਦੁੱਧ ਦਾ, ਅਤੇ ਬਾਹਰ ਜਾਂਦੇ ਹਾਂ ਕਾਂਜੀ ਪਾ ਦੇਣੀ ਆ, ਮੇਰੇ ਵਰਗਿਆਂ ਬਹੁਤਿਆਂ ਨੇ, ਉਹ ਦੁੱਧ ਦਾ ਕੋਈ ਅਸਰ ਨਹੀਂ ਰਹਿਣਾ, ਦੁੱਧ ਕਿਤਨਾ ਬਚੂਗਾ। ਅਸੀਂ ਨਿੰਦਿਆ ਵੀ ਸੁਣੀ ਅਤੇ ਨਾਮ ਵੀ ਸੁਣਿਆ, ਅਤੇ ਨਾਮ ਸੁਣੇ ਦਾ ਕੀ ਫਾਇਦਾ ਹੋਇਆ? ਕੋਈ ਖਾਸ ਫਾਇਦਾ ਨਹੀਂ ਹੋਇਆ। ਸਾਹਿਬ ਕਹਿੰਦੇ ਫਿਰ ਕੰਨਾਂ ਨੂੰ ਸਮਝਾ ਦੇ, ਸਰਵਣੋ ਮੇਰੇ ਹੋ ਸੱਚ ਸੁਣਨਾ ਨੂੰ ਪਠਾਏ। ਇਹ ਮੇਰੇ ਕੰਨੋਂ ਸੱਚ ਨਾਮ ਸੁਣਨ ਵਾਸਤੇ ਖੁੱਲਿਓ, ਨਹੀਂ ਤੇ ਬੰਦ ਹੀ ਰਿਹੋ। ਭਗਤਾਂ ਨੇ ਕਿਹਾ ਨਾ, ਕੰਨੀ ਬੁੱਝੇ ਦੇ ਰਹਾਂ ਕਿੱਤੀ ਵੱਗੇ ਪਾਉਣ, ਮੈਂ ਤੇ ਕੰਨਾਂ ਬੁੱਝੇ ਦੇ ਲਏ। ਲੋਕਾਂ ਕੋਲ ਸੁਣਾਉਣ ਨੂੰ ਹੈ ਕੀ ਸਵਾਏ ਨਿੰਦਿਆ ਤੋਂ, ਸਵਾਏ ਈਰਖਾ ਤੋਂ, ਸਵਾਏ ਆਪਣੇ ਦੁੱਖਾਂ ਤੋਂ? ਸੁਣਾਉਣ ਨੂੰ ਕੁਝ ਵੀ ਨਹੀਂ। ਮੈਂ ਕੰਨਾਂ ਵਿੱਚ ਬੁੱਝੇ ਦੇ ਲਏ ਨੇ, ਮੈਂ ਕੰਨ ਬੰਦ ਕਰ ਲਏ ਨੇ, ਮੈਂ ਇਹਨਾਂ ਦੀ ਗੱਲ ਨਹੀਂ ਸੁਣਦਾ, ਮੈਂ ਤਾਂ ਗੂੰਗਾ ਹੂਆ ਬਾਬਰਾ, ਮੈਂ ਤੇ ਗੂੰਗਾ ਹੋ ਗਿਆ, ਬੋਲਦਾ ਹੀ ਨਹੀਂ। ਬਹਿਰਾ ਹੂਆ ਕਾਨ, ਭਾਵ ਉੱਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਜਦੋਂ ਸਤਿਗੁਰਾਂ ਉਪਦੇਸ਼ ਦਾ ਬਾਣ ਮਾਰਿਆ ਤੇ ਮੈਂ ਸੰਕਲਪਾਂ ਵਿਕਲਪਾਂ ਦੇ ਛਾਲਾ ਮਾਰ ਤੋਂ ਮੇਰਾ ਮਨ ਪੈਰ ਪੈਰਾਂ ਤੋਂ ਪਿੰਗਲਾ ਹੋ ਗਿਆ। ਪਹਿਲਾਂ ਤਾਂ ਪਗਾ ਬਿਨ ਹੁਰੀਆ ਮਾਰਤਾ, ਬਦਲੇ ਬਿਨ ਖਿਰਖਰ ਹਾਸਤਾ, ਪਰ ਹੁਣ ਮਨ ਮੇਰੋ ਧਾਵਣ ਤੇ ਛੂਟਿਓ, ਕਰ ਬੈਠੋ ਵਿਸਰਾਮ। ਇਹ ਟੇਕੇ ਬੈਠ ਗਿਆ, ਇਹਨੂੰ ਮੈਂ ਟਿਕਾ ਲਿਆ ਹੈ। ਇੱਕ ਗੱਲ ਹੋਰ ਹੈ, ਸ਼ਹਿਰਾਂ ਅਤੇ ਪਿੰਡਾਂ ਵਿੱਚ ਇਹ ਵੀ ਝਗੜੇ ਹੁੰਦੇ ਨੇ, ਕੋਈ ਕੂੜਾ ਹੂੰਝ ਕੇ ਦੂਜੇ ਦੇ ਬੂਹੇ ਅੱਗੇ ਕਰ ਦਿੰਦਾ, ਉਹ ਨਾਰਾਜ਼ ਹੁੰਦਾ ਵੀ ਆਪਣਾ ਕੂੜਾ ਮੇਰੇ ਅੱਗੇ ਕਰ ਦਿੱਤਾ। ਕਈਆਂ ਥਾਵਾਂ 'ਤੇ ਲੜਾਈਆਂ ਵੀ ਹੋ ਗਈਆਂ, ਸਿਰ ਵੀ ਪਾਟੇ, ਗੋਲੀਆਂ ਵੀ ਚੱਲੀਆਂ। ਨਹੀਂ ਕਰਨਾ ਚਾਹੀਦਾ, ਪਰ ਮੈਂ ਬੜਾ ਹੈਰਾਨ ਹੁੰਦਾ ਹੈ ਕਿ ਬਾਹਰ ਦਾ ਕੂੜਾ ਤਾਂ ਅਸੀਂ ਹੂੰਝ ਕੇ ਕਿਸੇ ਨੂੰ ਬੂਹੇ ਅੱਗੇ ਨਹੀਂ ਕਰਨ ਦਿੰਦੇ, ਅਤੇ ਜਿੰਨਾ ਲੋਕਾਂ ਕੋਲ ਕੂੜਾ ਨਾ ਕਹਿੰਦੇ ਤੂੰ ਮੇਰੇ ਵਿੱਚ ਹੀ ਪਾ ਜਾ, ਹੈਂ ਪਿਆਰ ਨਾਲ ਕੰਨ ਦੇ ਕੇ ਸੁਣਦੇ ਆ ਵੀ ਜੋ ਗਾਉਂਦੇ ਆ ਨਾ ਸਭ ਮੈਨੂੰ ਦੇ ਦੇ, ਮੈਂ ਸਾਂਭ ਲੈਣਾ, ਪਾ ਮੇਰੇ ਕੰਨਾਂ 'ਚ। ਇੱਕ ਗੱਲ ਯਾਦ ਰੱਖੋ, ਬਾਹਰ ਦਾ ਕੂੜਾ ਤਾਂ ਕੁਝ ਮਿੰਟਾਂ ਸਕਿੰਟਾਂ ਘੰਟੇ ਵਿੱਚ ਹੁੰਝਿਆ ਜਾਊ, ਪਰ ਜਿਹੜਾ ਕੰਨਾਂ ਰਾਹੀਂ ਅੰਦਰ ਚਲੇ ਗਿਆ ਨਾ, ਇਹ ਕਈ ਜਨਮ ਨਹੀਂ ਨਿਕਲਣਾ ਜਿਹੜਾ ਕੂੜਾ ਇਕੱਠਾ ਕਰਦੇ ਜੀ। ਕੱਖ ਨਹੀਂ ਬਣਨਾ, ਕੁਝ ਨਹੀਂ ਮਿਲਣਾ। ਅੰਦਰ ਦੇ ਸੂਰਮੇ ਬਣਨ ਵਾਸਤੇ ਸਾਨੂੰ ਗੁਰੂ ਨੇ ਸਮਝਾਇਆ ਹੈ, ਜੋ ਅਸੀਂ ਖਾਂਦੇ ਹਾਂ ਉਹ ਖੂਨ ਬਣਦਾ ਹੈ, ਜੋ ਅਸੀਂ ਕਿਸੇ ਦੀ ਗੱਲ ਸੁਣਦੇ ਹਾਂ ਸਾਡੀ ਜ਼ਮੀਰ ਬਣਦੀ ਹੈ, ਸਾਡੀ ਆਦਤ ਬਣਦੀ ਹੈ। ਤਦੇ ਸਤਸੰਗਤ ਕਰਨ ਦਾ ਹੁਕਮ ਹੈ ਨਾ, ਮਹਾਂਪੁਰਖਾਂ ਦਾ
ਸੰਗ ਕਰਨ ਦਾ ਹੁਕਮ ਹੈ ਨਾ। ਅਤੇ ਸੱਚੇ ਪਾਤਸ਼ਾਹ ਕਹਿੰਦੇ ਸਰਵਣਾਂ ਨੂੰ ਸਮਝਾ ਦਿਓ, ਕੰਨਾਂ ਨੂੰ ਸਮਝਾ ਦਿਓ ਭਈ ਤੁਸੀਂ ਖੁੱਲ੍ਹਣਾ ਹੈ ਅਤੇ ਸਤਨਾਮ ਸੁਣਨ ਵਾਸਤੇ ਖੁੱਲ੍ਹਿਓ, ਨਹੀਂ ਤਾਂ ਬੰਦ ਰਿਹੋ। ਕਿਉਂਕਿ ਕੰਨਾਂ ਦਾ ਸੁਭਾਅ ਹੈ, ਜੇ ਤੁਸੀਂ ਕਥਾ ਕੀਰਤਨ ਕੰਨਾਂ ਨਾਲ ਨਾ ਸੁਣਿਆ ਤਾਂ ਨਿੰਦਿਆ ਜ਼ਰੂਰ ਸੁਣਨਗੇ, ਕਿਉਂਕਿ ਸੁਣਿਆ ਤੋਂ ਬਿਨਾਂ ਰਹਿ ਨਹੀਂ ਸਕਦੇ। ਤੁਸੀਂ ਰਸਨਾ ਨਾਲ ਵਾਹਿਗੁਰੂ ਨਾਂ ਜਪਿਆ, ਸਿਮਰਨ ਨਾ ਕੀਤਾ ਅਤੇ ਇਹ ਨਿੰਦਿਆ ਜ਼ਰੂਰ ਕਰੇਗੀ, ਕਿਉਂਕਿ ਵਿਹਲੀ ਨਹੀਂ ਰਹਿ ਸਕਦੀ, ਇਹਦਾ ਸੁਭਾਅ ਹੈ ਨਾ। ਪਹਿਲਾਂ ਸਰਵਣ ਦੀ ਗੱਲ ਕਹੀ ਹੈ ਵੀ ਗੁਰਬਾਣੀ ਵਿੱਚ ਵੀ ਤੂੰ ਸੁਣਦੇ ਹੋ। ਜਪਜੀ ਸਾਹਿਬ ਦੇ ਅੰਦਰ ਚਾਰ ਪੌੜੀਆਂ ਪਹਿਲਾਂ ਸਰਵਣ ਦੀਆਂ ਨੇ, ਔਰ ਫਿਰ ਚਾਰ ਮੰਨਣ ਦੀਆਂ ਨੇ, ਫਿਰ ਨਿਧਿਆਸਣ ਦੀਆਂ ਨੇ, ਅਤੇ ਤਾਤ ਪਰਜ ਦੀਆਂ ਤਤ ਤਵੰਗ ਸੰਬੋਧਨ ਦੀਆਂ ਜਿਹੜੀਆਂ ਉਹ ਚਾਰ ਨੇ। ਤੂੰ ਸਦਾ ਸਲਾਮਤ ਨਿਰੰਕਾਰ, ਪਰ ਪਹਿਲਾਂ ਤਾਂ ਸਰਵਣ ਦੀ ਗੱਲ ਲੈਣਾ। ਕੋਈ ਪੰਕਤੀ ਪੜ ਲਓ ਸੁਣਤੇ ਪੁਨੀਤ, ਜਿਹੜਾ ਪਹਿਲਾਂ ਸੁਣਨਾ ਪੈਂਦਾ ਹੈ ਫਿਰ ਉਹਨੂੰ ਜਪਿਆ ਜਾ ਸਕਦਾ। ਸੁਣਿਆ ਨਹੀਂ ਤਾਂ ਅਸੀਂ ਕੋਈ ਸੁਣਾ ਵੀ ਨਹੀਂ ਸਕਦੇ। ਅਤੇ ਗੁਰੂ ਸਾਹਿਬ ਨੇ ਕਿਹਾ ਪਹਿਲਾਂ ਤੂੰ ਬਾਣੀ ਸੁਣ, ਪਿਆਰ ਨਾਲ ਸੁਣ, ਅੰਦਰ ਵਸਾ, ਫਿਰ ਜੂ ਜਦੋਂ ਦੂਜੇ ਨੂੰ ਉਪਦੇਸ਼ ਦੇਵੇਂਗਾ ਬੋਲੇਗਾ, ਤੇਰੇ ਉਪਦੇਸ਼ ਦੇ ਨਾਲ ਕਈਆਂ ਦਾ ਜੀਵਨ ਜਿਹੜਾ ਹੈ ਉਹ ਚੰਗਾ ਬਣ ਜਾਵੇਗਾ, ਉਹ ਭਲਾ ਹੋ ਜਾਵੇਗਾ। ਅਤੇ ਸਾਹਿਬ ਸੱਚੇ ਪਾਤਸ਼ਾਹ ਨੇ ਸਾਡੇ 'ਤੇ ਕੀਤੀ ਹੈ ਕਿਰਪਾ, ਉਹਨਾਂ ਪਹਿਲਾਂ ਸਾਨੂੰ ਅੰਦਰ ਦਾ ਸੂਰਮਾ ਬਣਾਇਆ ਵੀ ਤੂੰ ਬਾਣੀ ਨਾਲ ਜੁੜ, ਆਪਣੇ ਸਰੀਰ ਨੂੰ ਆਪਣੇ ਇੰਦਰੀਆਂ ਨੂੰ ਕਾਬੂ ਵਿੱਚ ਰੱਖ, ਕਿਉਂਕਿ ਇੰਦਰੇ ਸਾਡੇ ਕਾਬੂ ਵਿੱਚ ਨਹੀਂ ਹੈ, ਇਹ ਤਾਂ ਛੜੀਆਂ ਮਾਰਦੇ ਫਿਰਦੇ ਨੇ, ਇਹ ਤਾਂ ਅੱਖ ਲੱਗਦੇ ਹੀ ਨਹੀਂ। ਭਾਈ ਗੁਰਦਾਸ ਤਦੇ ਕਹਿਣਾ ਪਿਆ ਸੀ, ਅੱਖੀਂ ਦੇਖ ਨਾ ਰੱਜੀਆਂ ਸੁਣ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਮਣ ਤੈ ਹਾਸੇ, ਸਵਾਦੀ ਜੀਵ ਨਾ ਰੱਜੀਆਂ ਕਰ ਭੋਗ ਬਿਲਾਸੇ, ਨੱਕ ਨਾ ਵੱਜ ਰੱਜਾ ਵਾਸ ਲੈ ਦੁਰਗੰਧ ਸੁਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪ੍ਰਵਾਸੇ। ਇਹ ਝੂਠਾ ਪ੍ਰਵਾਸਾ ਹੈ ਨਾ, ਅੱਖਾਂ ਵਾਸਤੇ, ਕੰਨਾਂ ਵਾਸਤੇ, ਰਸਨਾ ਵਾਸਤੇ। ਰਸਨਾ ਕਦੀ ਸਵਾਦ ਨਾਲ ਰੱਜੀ ਹੈ? ਬਿਲਕੁਲ ਨਹੀਂ ਰੱਜਦੀ, ਪਰੇ ਤੋਂ ਪਰੇ ਹੋਰ ਸਵਾਦਾਂ ਨੂੰ ਚੱਖਦੀ ਹੈ। ਕੰਨ ਜਿਹੜੇ ਨੇ ਇਹ ਆਪਣੀ ਵਡਿਆਈ ਅਤੇ ਦੂਜੇ ਦੀ ਨਿੰਦਿਆ ਸੁਣਨ ਦੇ ਵਾਸਤੇ ਤਿਆਰ ਰਹਿੰਦੇ ਨੇ। ਅਤੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਤੂੰ ਆਪਣੇ ਮਨ ਨੂੰ ਸੰਬੋਧਨ ਕਰ, ਪਹਿਲੇ ਮਨ ਪ੍ਰਬੋਧੇ ਆਪਣਾ ਪਾਛੇ ਅਵਰੜੀ ਜਾਵੇ। ਪਹਿਲਾਂ ਆਪਣੇ ਮਨ ਨੂੰ ਪ੍ਰਬੋਧ ਕਰੇ, ਫਿਰ ਦੂਜੇ ਨੂੰ ਸਮਝਾਵੇ। ਜਿਹੜੀ ਸਵੈ ਵਸਤੂ ਮੇਰੀ ਜੇਬ ਵਿੱਚ ਹੈ ਇਹ ਤੁਹਾਡੇ ਕੋਲ ਜਾ ਸਕਦੀ ਹੈ, ਮੇਰੇ ਕੋਲ ਕੁਝ ਨਹੀਂ ਇਹ ਤੁਹਾਡੇ ਕੋਲ ਕਿਸ ਤਰ੍ਹਾਂ ਚਲੀ ਜਾਵੇਗੀ। ਮਹਾਂਪੁਰਖਾਂ ਦੇ ਬਚਨ ਅਸੀਂ ਕਿਉਂ ਸੁਣਦੇ ਹਾਂ? ਉਹਨਾਂ ਦੇ ਬਚਨ ਕਮਾਈ ਦੇ ਬਚਨ ਹੁੰਦੇ ਨੇ, ਉਹ ਜੋ ਕਹਿ ਦਿੰਦੇ ਨੇ ਉਹ ਸੱਤ ਬਚਨ ਹੁੰਦਾ ਹੈ, ਉਹ ਜੀਵ ਦੇ ਜਾ ਕੇ ਮਨ 'ਤੇ ਅਸਰ ਕਰ ਜਾਂਦਾ ਹੈ। ਇਸ ਕਰਕੇ ਪਹਿਲਾਂ ਮਨ ਨੂੰ ਪ੍ਰਬੋਧ ਕਰਨਾ ਹੈ, ਮਨ ਨੂੰ ਗਿਆਨ ਕਰਨਾ ਹੈ। ਮਨ ਸਮਝਾਵਣ ਕਾਰਨੇ ਕਸ਼ੂਕ ਪੜ ਗਿਆ ਗਿਆਨ, ਪਹਿਲਾਂ ਅੰਦਰ ਦੇ ਸੂਰਮੇ ਬਣਨਾ। ਅੰਦਰ ਦੇ ਸੂਰਮਿਆਂ ਦੇ ਗੁਰੂ ਨੇ ਬੜੇ ਪ੍ਰਮਾਣ ਦਿੱਤੇ ਨੇ, ਇੱਕ ਨਹੀਂ, ਨਾਨਕ ਸੋ ਸੂਰਾ ਵਰਿਆਮ ਜਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ, ਸੋ ਸੂਰਾ ਕੁਲਵੰਤ ਸੋਏ ਜਿਨ ਭਜਿਆ ਭਗਵੰਤ। ਬੜੇ ਪ੍ਰਮਾਣ ਦਿੱਤੇ ਨੇ ਸੱਚੇ ਪਾਤਸ਼ਾਹ ਜੀ ਨੇ। ਜਿਹੜੇ ਅੰਦਰ ਦੇ ਸੂਰਮੇ ਬਣ ਗਏ, ਜਿਹੜੇ ਅੰਦਰੋਂ ਸਿੱਖ ਬਣ ਗਏ, ਜਿਨ੍ਹਾਂ ਨੂੰ ਗੁਰੂ ਦੀ ਗੱਲ 'ਤੇ ਬਚਨ 'ਤੇ ਭਰੋਸਾ ਹੋ ਗਿਆ, ਗੁਰੂ ਦੇ ਬਚਨ 'ਤੇ ਚੱਲਣ ਵਾਲੇ ਹੋ ਗਏ, ਉਹ ਪੂਰਨ ਗੁਰਸਿੱਖ ਹੋਏ, ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਸਾਹਿਬ ਪਕੜਾਈ ਹੈ। ਉਹਨਾਂ ਨੂੰ ਧਰਮ ਯੁੱਧ ਕਰਨ ਦੇ ਵਾਸਤੇ ਸੱਚੇ ਪਾਤਸ਼ਾਹ ਨੇ ਪ੍ਰੇਰਿਤ ਕੀਤਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਸਮਾਨੀ ਸੂਰਮਾ ਜਿਹੜਾ ਉਹ ਸਾਜਿਆ ਹੈ। ਧੰਨ ਕਲਗੀਧਰ ਪਾਤਸ਼ਾਹ ਜੀ ਨੇ ਵੀ ਜਿਸਮਾਨੀ ਸੂਰਮੇ ਜਿਹੜੇ ਨੇ
ਉਹ ਤਿਆਰ ਕੀਤੇ ਨੇ, ਉਹ ਬਖਸ਼ਿਸ਼ ਕੀਤੀ ਹੈ, ਉਹ ਰਹਿਮਤ ਕੀਤੀ ਹੈ। ਸੱਚੇ ਪਾਤਸ਼ਾਹ ਜੀ ਚਮਕੌਰ ਦੀ ਜੰਗ ਦੇ ਵਿੱਚ ਜਦੋਂ ਸੱਚੇ ਪਾਤਸ਼ਾਹ ਅੱਠਾਂ ਅੱਠਾਂ ਸਿੰਘਾਂ ਨੂੰ ਨੁਕਰਾਂ 'ਤੇ ਬਿਠਾ ਕੇ ਦੁਸ਼ਮਣ ਦੇ ਨਾਲ ਜੰਗ ਕਰ ਰਹੇ ਸੀ, ਤਾਂ ਉਸ ਵੇਲੇ ਸਾਹਿਬਜ਼ਾਦਿਆਂ ਨੂੰ ਜੰਗ ਦੇ ਵਿੱਚ ਵਾਰੀ ਵਾਰੀ ਤੋਰਿਆ, ਔਰ ਸੱਚੇ ਪਾਤਸ਼ਾਹ ਨੇ ਵੱਡੇ ਸਾਹਿਬਜ਼ਾਦੇ ਆਪਣੇ ਉੱਥੇ ਸ਼ਹੀਦ ਕਰਾਏ ਨੇ। ਉੱਥੇ ਗਰੀਬ ਨਿਵਾਸ ਸਤਿਗੁਰਾਂ ਨੇ ਬਹੁਤ ਭਾਰੀ ਜੰਗ ਕੀਤਾ ਹੈ। ਗੁਰੂ ਕਾ ਖਾਲਸਾ ਵੀ ਬਹੁਤ ਸ਼ਹੀਦ ਹੋਇਆ ਹੈ, ਇੱਕ ਖਵਾਜਾ ਮਰਦ ਹੋਇਆ ਹੈ ਜਿਹੜਾ ਆਪਣਾ ਨਾਮ ਖਵਾਜਾ ਮਰਦ ਅਖਵਾਉਂਦਾ ਸੀ ਕਿ ਮੈਂ ਬਲਵਾਨ ਹਾਂ, ਸੂਰਮਾ ਹਾਂ। ਸੱਚੇ ਪਾਤਸ਼ਾਹ ਜੀ ਜੋ ਤੀਰ ਮਾਰਿਆ ਨਾ, ਉਹ ਪੌੜੀ 'ਤੇ ਚੜ੍ਹ ਕੇ ਅਤੇ ਕੱਚੀ ਗੜੀ 'ਤੇ ਚੜ੍ਹ ਰਿਹਾ ਸੀ, ਤਾਂ ਉਹਨੇ ਕੰਧ ਦੀ ਓਟ ਲੈ ਕੇ ਆਪਣਾ ਆਪ ਬਚਾਇਆ। ਔਰ ਸੱਚੇ ਪਾਤਸ਼ਾਹ ਨੇ ਜ਼ਫਰਨਾਮੇ ਵਿੱਚ ਇਹ ਪੰਕਤੀਆਂ ਲਿਖੀਆਂ ਨੇ, ਆ ਖਵਾਜਾ ਮਰਦੂਦ ਛਾਇਆ ਦੀਵਾਰ, ਬਾ ਮੈਦਾ ਨਿਆਮਦ ਬਾ ਮਰਦਾ ਅਨਵਾਰ। ਸੱਚੇ ਪਾਤਸ਼ਾਹ ਨੇ ਆਖਿਆ ਤੂੰ ਖਵਾਜਾ ਮਰਦ ਨਹੀਂ ਹੈ, ਤੂੰ ਮਰਦੂਦ ਹੈ। ਫਾਰਸੀ ਵਿੱਚ ਮਰਦੂਦ ਕਹਿੰਦੇ ਨੇ ਬੁਜਦਿਲ ਨੂੰ। ਜੇ ਤੂੰ ਮਰਦ ਹੋਣੋ ਸਾਡੇ ਸਾਹਮਣੇ ਆਉਣੋ, ਇੱਕ ਤੀਰ ਤੈਨੂੰ ਬਖਸ਼ ਕੇ ਅਸੀਂ ਪਾਰ ਬੁਲਾ ਦਿੰਦੇ, ਪਰ ਤੂੰ ਸਾਡੇ ਸਾਹਮਣੇ ਨਹੀਂ ਆਇਆ, ਤੂੰ ਬੁਜਦਿਲ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਕਿੰਨੇ ਪ੍ਰਮਾਣ ਦਿੱਤੇ ਨੇ, ਧਨ ਜੀਓ ਕੋ ਤਿਹ ਜਗ ਮੈਂ, ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰੇ। ਸੱਚੇ ਪਾਤਸ਼ਾਹ ਕਹਿੰਦੇ ਉਸ ਗੁਰਸਿੱਖ ਨੂੰ ਧਨ ਧਨ ਕਹਿਣਾ ਕਰੋ, ਜਿਹਦੇ ਚਿੱਤ ਦੇ ਵਿੱਚ ਹਰੀ ਪਰਮੇ, ਜਿਹਦੇ ਮੁਖ ਵਿੱਚ ਹਰ ਪਰਮੇਸ਼ਰ ਹੈ, ਔਰ ਚਿੱਤ ਦੇ ਵਿੱਚ ਜਿਹਦੇ ਵਾਹਿਗੁਰੂ, ਸੋ ਜੰਗ ਕਰਨ ਦਾ ਜਿਹਦੇ ਚਿੱਤ ਵਿੱਚ ਵਿਚਾਰ ਬਣਿਆ ਧਰਮ ਯੁੱਧ ਕਰਨ ਦਾ। ਕਿਉਂਕਿ ਦੇਹ ਅਨਿੱਤ ਨਾ ਨਿੱਤ ਰਹੇ, ਜਸ ਨਾਵ ਚੜ੍ਹੇ ਭਵ ਸਾਗਰ ਤਾਰੇ। ਇਹ ਦੇਹ ਅਨਿੱਤ ਹੈ, ਸਦਾ ਨਹੀਂ ਰਹਿਣੀ, ਹੋ ਸਕਦਾ ਹੁਣ ਹੈ, ਘੜੀ ਕੁ ਨੂੰ ਨਾ ਹੋਵੇ। ਦੇਹ ਅਨਿੱਤ ਨਾ ਨਿੱਤ ਰਹੇ, ਜਸ ਨਾਵ ਚੜ੍ਹੇ ਭਵ ਸਾਗਰ ਤਾਰੇ। ਸੋ ਜਸ ਰੂਪੀ ਵਾਹਿਗੁਰੂ ਦੀ ਬੰਦਗੀ ਰੂਪੀ ਨਾਮ 'ਤੇ ਚੜ੍ਹ ਕੇ ਸੰਸਾਰ ਤੋਂ ਤਰਨਾ ਕਰੇ। ਇਹ ਸੱਚੇ ਪਾਤਸ਼ਾਹ ਨੇ ਸਵੱਈਆ ਉਤਾਰਿਆ, ਉਚਾਰਨ ਕੀਤਾ ਹੈ। ਔਰ ਸੱਚੇ ਪਾਤਸ਼ਾਹ ਅੱਗੇ ਚੱਲ ਕੇ ਵੀ ਕਹਿੰਦੇ ਨੇ, ਦੇਹ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮਣ 'ਤੇ ਕਬਹੂ ਨਾ ਡਰੋ ਨਾ ਡਰੋ, ਅਰਸੋਂ ਜਬ ਜਾਏ ਲਰੋ, ਨਿਸ਼ਚੇ ਕਰੇ ਆਪਣੀ ਜੀਤ ਕਰੋ, ਅਰ ਸਿੱਖ ਹੋ ਆਪਣੇ ਹੀ ਮਨ ਕਹੋ, ਇਹ ਲਾਲਚ ਹੋ ਗੁਣ ਤੋਂ ਚਰੋ, ਜਬ ਆਪ ਕੀ ਔਦ ਨਿਦਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਜਦੋਂ ਅੰਤ ਦਾ ਸਮਾਂ ਆਵੇ, ਅਸੀਂ ਜੂਝ ਕੇ ਸ਼ਹੀਦ ਹੋਈਏ, ਲੜਕੇ ਸੋ ਪਰਮ ਗਤੀ ਨੂੰ ਪ੍ਰਾਪਤ ਹੋਈਏ। ਅਤੇ ਸੱਚੇ ਪਾਤਸ਼ਾਹ ਨੇ ਸਾਨੂੰ ਕਰਕੇ ਵਿਖਾਇਆ ਹੈ। ਜਦੋਂ ਹਜ਼ੂਰ ਸੱਚੇ ਪਾਤਸ਼ਾਹ ਹਜ਼ੂਰ ਸਾਹਿਬ ਚਲੇ ਗਏ ਸੀ, ਬਹੁਤ ਲੰਬਾ ਇਤਿਹਾਸ ਹੈ, ਤਾਂ ਉੱਥੇ ਵਜ਼ੀਰ ਖਾਂ ਨੇ ਮਗਰ ਗੁੱਲ ਖਾਂ ਅਤੇ ਅਤੋਲੇ ਖਾਂ ਨੂੰ ਭੇਜਿਆ ਹੋਇਆ ਸੀ, ਜਿਹੜੇ ਪੈਦੇ ਖਾਂ ਦੇ ਪੋਤਰੇ ਸੀ, ਇਹਨਾਂ ਨੂੰ ਭੇਜਿਆ ਹੋਇਆ ਸੀ, ਜਾ ਕੇ ਗੁਰੂ ਨੂੰ ਮਾਰੋ, ਇਹ ਗੁਰੂ ਨੂੰ ਮਿਲਣ ਆਉਂਦੇ ਰਹੇ, ਪਰ ਇਹਨਾਂ ਦਾ ਮਿਲਾਪ ਚੰਗੀ ਤਰ੍ਹਾਂ ਹੋ ਨਾ ਸਕਿਆ। ਇੱਕ ਦਿਨ ਸਤਿਗੁਰਾਂ ਪਾਣੀ ਵੀ ਸੁੱਟ ਕੇ ਨਿਸ਼ਾਨੇ ਲਵਾਏ, ਇਹਨਾਂ ਦੇ ਨਿਸ਼ਾਨੇ ਕੋਈ ਚੰਗੇ ਲੱਗੇ। ਮਹਾਰਾਜ ਪੁੱਛਦੇ ਕੌਣ ਹੋ, ਕਹਿਣ ਲੱਗੇ ਮਹਾਰਾਜ ਅਸੀਂ ਵੱਡੇ ਮੀਰ ਪਿੰਡ ਦੇ ਹੈ, ਅਤੇ ਸਾਡਾ ਵੱਡਾ ਪੈਂਦੇ ਖਾਂ ਹੋਇਆ ਜਿਹੜੇ ਛੇਵੇਂ ਪਾਤਸ਼ਾਹ ਨਾਲ ਲੜਿਆ ਹੈ, ਸੋ ਤੁਸੀਂ ਕਦੀ ਸਾਨੂੰ ਪੁੱਛਿਆ ਨਹੀਂ, ਅਸੀਂ ਤੁਹਾਨੂੰ ਕਦੀ ਦੱਸਿਆ ਨਹੀਂ, ਅੱਜ ਤੁਸੀਂ ਪੁੱਛਿਆ ਅਤੇ ਤੁਹਾਨੂੰ ਦੱਸ ਦਿੱਤਾ ਹੈ। ਮਹਾਰਾਜ ਜਾਣੀ ਜਾਣ ਸੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਡੇ ਮਗਰ ਕਿਹੜੇ ਕਰਕੇ ਆਏ ਨੇ, ਮਹਾਰਾਜ ਨੇ ਇਨਾਮ ਵੀ ਦਿੱਤੇ ਨੇ, ਚਲੇ ਗਏ। ਫਿਰ ਇੱਕ ਦਿਨ ਆਏ, ਪਾਲੀ ਤੋਂ ਸਿੰਘ ਆਏ ਸੀ, ਉਹਨਾਂ ਨੇ ਦੋ ਖੰਜਰ ਲਿਆਂਦੇ ਔਰ ਸੱਚੇ ਪਾਤਸ਼ਾਹ ਦੇ ਭੇਟ ਕੀਤੇ, ਜਿਨ੍ਹਾਂ ਦੇ ਮੁੱਠਿਆਂ 'ਤੇ ਬੜਾ ਸੋਹਣਾ ਲੱਗਾ ਹੋਇਆ ਫਲਾਦ ਦੇ ਸੀ। ਸੱਚੇ ਪਾਤਸ਼ਾਹ ਕਹਿਣ ਲੱਗੇ, ਗੁੱਲ ਖਾਂ ਆ ਵੇਖ ਫੜ ਕੇ, ਜੇ ਤੂੰ ਦੁਸ਼ਮਣ 'ਤੇ ਵਾਰ ਕਰੇ ਤਾਂ ਦੁਸ਼ਮਣ ਪਾਣੀ ਮੰਗ ਸਕਦਾ ਹੈ ਕਿ ਨਹੀਂ, ਬਚ ਸਕਦਾ ਹੈ ਕਿ ਨਹੀਂ। ਉਸ ਵੇਲੇ ਫੜ ਕੇ ਕਹਿਣ ਲੱਗਾ, ਮਹਾਰਾਜ ਮੇਰੇ ਕੋਲ ਖੰਜਰ ਹੋਵੇ ਨਾ,
ਤੁਸੀਂ ਤਾਂ ਮਨੁੱਖ ਦੀ ਗੱਲ ਕਰਦੇ ਹੋ, ਮੈਂ ਝੋਟੇ ਨੂੰ ਮਾਰ ਸਕਦਾ, ਮਰ ਕਿਤੇ ਬਚਨ ਫਿਰ ਯਾਦ ਰੱਖੀ, ਜਦੋਂ ਸਮਾਂ ਪੈ ਗਿਆ ਕਿਤੇ ਡੋਲ ਨਾ ਜਾਵੀਂ। ਉਹਨੂੰ ਖੰਜਰ ਦੇ ਦਿੱਤਾ, ਉਹ ਆਉਂਦਾ ਰਿਹਾ। ਇਹਦੀ ਮਾਂ ਸਮਝਾਉਂਦੀ ਰਹੀ ਵੀ ਤੁਹਾਡੇ ਪਿਤਾ ਦਾ ਕਸੂਰ ਸੀ ਤਾਂ ਗੁਰੂ ਗੋਬਿੰਦ ਸਿੰਘ ਨੇ ਮਾਰਿਆ, ਤੁਹਾਡੇ ਦਾਦੇ ਦਾ ਕਸੂਰ ਸੀ ਤਾਂ ਇਹਨਾਂ ਦੇ ਦਾਦੇ ਛੇਵੇਂ ਪਾਤਸ਼ਾਹ ਨੇ ਮਾਰਿਆ, ਤੁਸੀਂ ਇਹੋ ਜਿਹੀ ਗੱਲ ਨਾ ਕਰਿਓ। ਪਰ ਇਹ ਮਾਂ ਦਾ ਮਨ ਖੁਸ਼ ਰੱਖਣ ਵਾਸਤੇ ਤਾਂ ਤੋਤੋਂ ਕਹਿੰਦੇ ਰਹੇ, ਪਰ ਅੰਦਰ ਮਨ ਵਿੱਚ ਖੁਟਿਆਈ ਰੱਖੀ। ਇੱਕ ਦਿਨ ਰਹਿ ਰਾਜ ਸਾਹਿਬ ਦਾ ਟਾਈਮ ਸੀ ਤਾਂ ਇਹ ਵੀ ਕੋਲ ਬੈਠੇ ਸੀ, ਰਹਿ ਰਾਜ ਸਾਹਿਬ ਦੀ ਸਮਾਪਤੀ ਹੋਈ ਤਾਂ ਉਸ ਵੇਲੇ ਸਤਿਗੁਰਾਂ ਨੇ ਆਲਸ ਜਿਹਾ ਕੁਝ ਕੀਤਾ। ਖਾਲਸੇ ਨੇ ਸੋਚਿਆ ਵੀ ਸਤਿਗੁਰਾਂ ਬਿਰਾਜਮਾਨ ਹੋਣਾ, ਖਾਲਸਾ ਉੱਠ ਕੇ ਚਲੇ ਗਿਆ। ਜਦੋਂ ਗੋਲਖਾ ਉੱਠਣ ਲੱਗਾ, ਮਹਾਰਾਜ ਬਾਹੋਂ ਫੜ ਕੇ ਕਹਿੰਦੇ ਬਹਿ ਜਾ, ਕਿੱਥੇ ਚੱਲਿਆ ਹੈ? ਇਹਨੇ ਹੁਣ ਸੋਚਿਆ ਵੀ ਸਮਾਂ ਬਣ ਗਿਆ ਹੈ। ਸਤਿਗੁਰਾਂ ਦੇ ਤਿੰਨ ਵਾਰ ਇਹਨੇ ਕੀਤੇ ਸੀ, ਬਾਂਹ ਦੇ ਥੱਲਿਓਂ ਦੀ ਇੱਕ ਸਾਈਡ ਥਾਂ ਲੰਘਿਆ, ਇੱਕ ਜਾ ਕੇ ਸੱਚੇ ਪਾਤਸ਼ਾਹ ਛਾਤੀ ਦੇ ਵਿੱਚ ਲੱਗਾ ਸਤਿਗੁਰਾਂ, ਦੂਜਾ ਖੰਜਰ ਫੜ ਕੇ ਉਸ ਵੇਲੇ ਦੇ ਮਾਰਿਆ, ਉੱਥੇ ਇਕੱਠਿਆਂ ਕਰਕੇ ਰੱਖ ਦਿੱਤਾ। ਇਹਦਾ ਭਰਾ ਤੋਲੇ ਖਾਂ ਭੱਜਣ ਲੱਗਾ, ਤੰਬੂ ਦੇ ਰੱਸੇ ਨਾਲ ਸੋ ਅੜ ਕੇ ਡਿੱਗ ਪਿਆ, ਉਹਦਾ ਸੀਸ ਵੀ ਸਿੰਘਾਂ ਨੇ ਲਾਹ ਦਿੱਤਾ। ਫਿਰ ਸਤਿਗੁਰਾਂ ਦੇ ਪੱਟੀ ਬੱਧੀ, ਬਹਾਦਰ ਸ਼ਾਹ ਨੇ ਵੀ ਹਕੀਮ ਘੱਲੇ, ਜਰਾਹ ਆਏ, ਤੋਪੇ ਲਾਏ ਗਏ। ਇੱਕ ਦਿਨ ਬਾਹਰ ਧੁੱਪ ਲਵਾ ਰਹੇ ਸੀ ਸ਼ਸਤਰਾਂ ਨੂੰ, ਔਰ ਦੀਵਾਲੀ ਦਾ ਦਿਨ ਆਉਣ ਵਾਲਾ ਸੀ, ਬਹੁਤ ਸਾਰੇ ਪਠਾਨ ਇਕੱਠੇ ਹੋਏ ਸੀ। ਇੱਕ ਕਹਿਣ ਲੱਗਾ ਬੜਾ ਭਾਰਾ ਟਨਕ ਹੈ, ਸੋ ਬੜਾ ਧਨਸ਼ ਭਾਰਾ ਹੈ, ਕਈ ਟਨਕਾਂ ਦਾ ਹੈ, ਬਹੁਤੇ ਭਾਰ ਨਾਲ ਲਿਫਣ ਵਾਲਾ ਇਹ ਕੋਈ ਚਲਾਉਂਦਾ ਹੋਵੇਗਾ। ਦੂਜਾ ਕਹਿਣ ਲੱਗਾ ਨਹੀਂ, ਇਹ ਵੱਡੇ ਲੋਕਾਂ ਨੇ ਵਿਖਾਵੇ ਵਾਸਤੇ ਰੱਖੇ ਹੁੰਦੇ ਨੇ, ਇਹ ਚਲਾਉਣ ਵਾਸਤੇ ਨਹੀਂ ਹੁੰਦੇ। ਸੱਚੇ ਪਾਤਸ਼ਾਹ ਸੁਣ ਲਿਆ, ਤੰਬੂ 'ਚੋਂ ਬਾਹਰ ਆ ਗਏ। ਕਹਿਣ ਲੱਗੇ ਨਹੀਂ, ਸਾਡੇ ਦਾਦਾ ਗੁਰੂ ਜੀ ਚਲਾਉਂਦੇ ਰਹੇ ਨੇ, ਅਸੀਂ ਵੀ ਚਲਾ ਲੈਣੇ, ਚਲਾ ਕੇ ਵਿਖਾਈਏ। ਖਾਲਸੇ ਨੇ ਡੋਕਿਆ, ਮਹਾਰਾਜ ਨਾ ਚਲਾਇਓ, ਅਜੇ ਜ਼ਖਮ ਅੱਲਾ ਹੈ। ਪਰ ਸੱਚੇ ਪਾਤਸ਼ਾਹ ਜੀ ਨੇ ਤੀਰ ਜੋੜ ਕੇ ਜਦੋਂ ਚਿਰੜ ਚਿਰੜ ਕਰਕੇ ਖਿੱਚਿਆ, ਉਸੇ ਵੇਲੇ ਟਾਂਕੇ ਫਿਰ ਜਿਹੜੇ ਸੀ ਉਹ ਟੁੱਟ ਗਏ। ਉਸ ਵੇਲੇ ਜਰਾਹ ਸੱਦਿਆ, ਪਰ ਸਤਿਗੁਰੂ ਕਹਿੰਦੇ ਨਹੀਂ, ਕਮਰ ਕੱਸਾ ਘੁੱਟ ਕੇ ਬੰਨ ਦਿਓ, ਅਸੀਂ ਸੱਚਖੰਡ ਨੂੰ ਚਲੇ ਜਾਣਾ ਹੈ। ਸੱਚੇ ਪਾਤਸ਼ਾਹ ਨੇ ਜਿਹੜੇ ਬਚਨ ਕਹੇ ਸੀ ਨਾ, ਜਬ ਆਪ ਕੀ ਔਧ ਨਿਦਾਨ ਬਣੇ ਅਤ ਹੀ ਰਨ ਮੈਂ ਤਬ ਜੂਝ ਮਰੋਂ, ਉਹ ਸੱਚੇ ਪਾਤਸ਼ਾਹ ਨੇ ਪੂਰੇ ਕੀਤੇ ਹੈ। ਸ਼ਹੀਦਾਂ ਦੀ ਬਹੁਤ ਲੰਮੀ ਕਤਾਰ ਹੈ ਸਿੱਖ ਜੱਗ ਦੇ ਅੰਦਰ, ਜਿਨ੍ਹਾਂ ਨੇ ਸਮੇਂ ਸਮੇਂ ਨਾਲ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਦੇਸ਼ ਕੌਮ ਅਤੇ ਧਰਮ ਦੇ ਵਾਸਤੇ ਆਪਣਾ ਆਪ ਕੁਰਬਾਨ ਕੀਤਾ ਹੈ। ਸੋ ਸ਼ਹੀਦਾਂ ਸਿੰਘਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਮਹਾਨ ਸ਼ਹੀਦ ਹੋਏ ਨੇ। ਪੁਰਾਤਨ ਸਮਿਆਂ ਵਿੱਚ ਵੇਖੀਏ ਤਾਂ ਉਦੋਂ ਵੀ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਬਚਨ ਮੰਨ ਕੇ ਆਪਣਾ ਆਪ ਵਾਰਿਆ ਹੈ। ਇੱਥੇ ਭਾਈ ਮਤੀ ਦਾਸ ਵਰਗੇ, ਭਾਈ ਮਨੀ ਸਿੰਘ ਸਾਹਿਬ ਵਰਗਿਆਂ ਨੇ ਬੰਦ ਬੰਦ ਕਟਵਾਉਣਾ ਕੀਤਾ ਹੈ, ਆਰਿਆਂ ਨਾਲ ਆਪਣਾ ਆਪ ਚਰਾਉਣਾ ਕੀਤਾ ਹੈ। ਇਹ ਕੀ ਅਸਰ ਸੀ? ਇਹ ਬਾਣੀ ਦਾ ਅਸਰ ਸੀ, ਜਿਨ੍ਹਾਂ ਨੇ ਆਪਣੇ ਮਨ ਨੂੰ ਸੋਧਿਆ ਹੋਇਆ ਸੀ, ਜਿਨ੍ਹਾਂ ਨੇ ਇੰਦਰੀਆਂ ਨੂੰ ਕਾਬੂ ਕੀਤਾ ਹੋਇਆ ਸੀ, ਜਿਹੜੇ ਬਾਣੀ ਬਾਣੇ ਵਿੱਚ ਇੱਕ ਸੀ, ਉਹਨਾਂ ਨੇ ਆਪਣੇ ਸਰੀਰ ਨੂੰ ਚਰਾਇਆ ਹੈ, ਖੋਪਰੇ ਲਹਾਏ, ਬੰਦ ਬੰਦ ਕਟਵਾਏ ਨੇ, ਕਿਉਂਕਿ ਸਾਰੇ ਨਹੀਂ ਕਰ ਸਕਦੇ। ਇਹ ਜਿਹੜੀ ਰੂਹ ਨਾਮ ਵਿੱਚ ਭਿੱਜੀ ਹੈ ਉਹ ਹੀ ਕਰ ਸਕਦੀ ਹੈ, ਦੂਜੀ ਰੂਹ ਨਹੀਂ ਕਰ ਸਕਦੀ। ਜਿਸ ਤਰ੍ਹਾਂ ਕਿਸੇ ਮੰਜ਼ਿਲ 'ਤੇ ਪਹੁੰਚਣਾ ਹੋਵੇ ਤਾਂ ਉਹ ਰਸਤੇ 'ਤੇ ਤੁਰਨਾ ਪੈਂਦਾ ਹੈ, ਸਰੀਰ ਦੇ ਰਸਤੇ ਕੁਝ ਹੋਰ ਨੇ ਔਰ ਸੁਰਤ ਦੇ ਰਸਤੇ ਕੁਝ ਵੱਖਰੇ ਨੇ। ਸਰੀਰ ਦੇ ਰਸਤੇ 'ਤੇ ਤੁਰ ਕੇ ਤੁਸੀਂ ਇੱਥੇ ਆਏ ਹੋ, ਪਰ ਸੁਰਤ ਕਈਆਂ ਜਨਮਾਂ ਤੋਂ ਸੁੱਤੀ ਪਈ ਹੈ, ਸਰੀਰ ਚੱਲਦਾ, ਸੁਰਤ ਨਹੀਂ ਚੱਲਦੀ। ਸੁਰਤ ਨੇ ਚੱਲਣਾ ਹੈ ਤਾਂ ਉਹ ਸ਼ਬਦ ਦੇ ਰਸਤੇ 'ਤੇ ਚੱਲਣਾ ਹੈ। ਇਸੇ ਤਰ੍ਹਾਂ ਸੁਰਤ ਦਾ ਰਸਤਾ ਜਿਹੜਾ ਹੈ ਉਹਨੇ ਸੋ ਗੁਰੂ ਪੰਥ ਰਸਤੇ 'ਤੇ ਚੱਲਣਾ ਹੈ, ਜਿਹੜਾ ਚੱਲਦਾ ਹੈ ਉਹਦੀ ਸੁਰਤ ਪਰਮੇਸ਼ਰ ਵੱਲ ਜਾਂਦੀ ਹੈ।
ਹਰ ਰੋਡ ਦਾ ਬਕਾਇਦਾ ਨਾਮ ਹੈ, ਖਾਲੜਾ ਰੋਡ ਹੈ, ਭਿੱਖੀਵਿੰਡ ਰੋਡ ਹੈ, ਪੱਟੀ ਰੋਡ ਹੈ। ਇਸੇ ਤਰ੍ਹਾਂ ਜਿੱਥੇ ਸੁਰਤ ਨੇ ਚੱਲਣਾ ਹੈ ਉਹ ਗੁਰੂ ਪੰਥ ਜਾਂ ਗੁਰੂ ਮਾਰਗ ਉਸਨੂੰ ਕਿਹਾ ਜਾਂਦਾ। ਹਰ ਧਰਮ ਨੇ ਇਹ ਰਸਤੇ ਦੇ ਕੁਝ ਨਿਯਮ ਬਣਾਏ ਨੇ। ਵੈਦਿਕ ਧਰਮ ਸਾਰਿਆਂ ਤੋਂ ਪੁਰਾਣਾ ਗਿਣਿਆ ਜਾਂਦਾ ਹੈ। ਵੈਦਿਕ ਧਰਮ ਦੇ ਵਿੱਚ ਸੁਰਤ ਦੀ ਯਾਤਰਾ ਸ਼ੁਰੂ ਕਰਦੇ ਨੇ ਕਰਮ ਕਾਂਡ ਤੋਂ, ਔਰ ਉਪਾਸ਼ਨਾ ਕਾਂਡ ਵਿੱਚ ਪੜਾਅ ਕਰਦੇ ਨੇ। ਗਿਆਨ ਕਾਂਡ ਹਿੰਦੂਆਂ ਦੀ ਪ੍ਰਾਪਤੀ ਹੈ, ਕਿਉਂਕਿ ਸੂਰਜ ਮਿਲ ਗਿਆ ਅਤੇ ਧੁੱਪ ਮਿਲ ਗਈ। ਇਸੇ ਤਰ੍ਹਾਂ ਜਿੰਨਾ ਪ੍ਰਕਾਸ਼ ਹੈ ਸੂਰਜ ਦੇ ਆਧਾਰ 'ਤੇ ਹੈ, ਜਿੰਨਾ ਸਾਡੇ ਅੰਦਰ ਪ੍ਰਕਾਸ਼ ਹੈ ਇਹ ਆਤਮਾ ਦੇ ਆਧਾਰ 'ਤੇ ਹੈ। ਇਸ ਕਰਕੇ ਗਿਆਨ ਮਿਲ ਗਿਆ ਅਤੇ ਪ੍ਰਕਾਸ਼ ਮਿਲ ਗਿਆ, ਗਿਆਨ ਕਾਂਡ ਇਹਨਾਂ ਦੀ ਮੰਜ਼ਿਲ ਹੈ। ਮੁਸਲਮਾਨ ਵੀਰਾਂ ਦੇ ਉੱਤੇ ਤਿੰਨ ਪੜਾਅ ਨੇ, ਚੌਥੀ ਮੰਜ਼ਿਲ ਹੈ। ਹਿੰਦੂਆਂ ਦੇ ਦੋ ਪੜਾਅ ਨੇ, ਕਰਮ ਕਾਂਡ ਅਤੇ ਉਪਾਸ਼ਨਾ ਕਾਂਡ, ਔਰ ਮੁਸਲਮਾਨਾਂ ਦੇ ਤਿੰਨ ਪੜਾਅ ਨੇ, ਸਰਿਆ ਸਰੀਅਤ ਲੇ ਕਮਾਵੋ। ਜਿਹੜੇ ਬਾਣੀ ਪੜ੍ਹਦੇ ਨੇ ਉਹ ਜਾਣਦੇ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ ਇਹ ਸ਼ਰ੍ਹਾਂ ਤੋਂ ਜੀਵਨ ਸ਼ੁਰੂ ਕਰਦੇ ਨੇ, ਔਰ ਸਰਾ ਸਰੀਅਤ ਲੇ ਕਮਾਵੋ, ਤਰੀਕਤ ਤਰਕ ਖੋਜ ਟੁਲਾਵੋ। ਤਰੀਕਤ ਵਿੱਚ ਇਹਨਾਂ ਦੀ ਸੁਰਤ ਜਾਂਦੀ ਹੈ, ਫਿਰ ਮਾਰਫਤ ਵਿੱਚ ਇਹਨਾਂ ਦੀ ਸੁਰਤ ਜਾਂਦੀ ਹੈ, ਫਿਰ ਹਕੀਕਤ ਇਹਨਾਂ ਦਾ ਪੜਾਅ ਹੈ। ਮਿਲੋ ਹਕੀਕਤ ਜਿੱਤ ਫਿਰ ਨਾ ਮਰਾ, ਹਕੀਕਤ ਇਹਨਾਂ ਦੀ ਮੰਜ਼ਿਲ ਹੈ। ਇਸੇ ਤਰ੍ਹਾਂ ਹਿੰਦੂਆਂ ਦੇ ਦੋ ਪੜਾਅ ਤੀਸਰੀ ਮੰਜ਼ਿਲ ਹੈ, ਮੁਸਲਮਾਨ ਵੀਰਾਂ ਦੇ ਸੁਰਤ ਦੇ ਤਿੰਨ ਪੜਾਅ ਚੌਥੀ ਮੰਜ਼ਿਲ ਹੈ, ਸਿੱਖ ਵੀਰਾਂ ਦੇ ਸਾਡੇ ਜਗਤ ਦੇ ਅੰਦਰ ਚਾਰ ਪੜਾਅ ਅਤੇ ਪੰਜਵੀਂ ਮੰਜ਼ਿਲ ਹੈ। ਜਪਜੀ ਸਾਹਿਬ ਅਸੀਂ ਰੋਜ਼ ਪੜ੍ਹਦੇ ਹਾਂ ਪਰ ਕਦੀ ਖਿਆਲ ਨਹੀਂ ਦਿੱਤਾ। ਸਾਡੀ ਸੁਰਤ ਦੀ ਯਾਤਰਾ ਧਰਮਖੰਡ ਤੋਂ ਸ਼ੁਰੂ ਹੋਣੀ ਹੈ। ਧਰਮਖੰਡ ਕਾ ਇਹੋ ਧਰਮ, ਧਰਮਖੰਡੀ ਹੋਣਾ। ਧਰਮਖੰਡੀ ਕੇਵਲ ਬਾਣਾ ਪਾ ਕੇ ਨਹੀਂ, ਧਰਮ ਦੇ ਅਨੁਸਾਰ ਸਾਰਾ ਜੀਵਨ, ਉੱਠਣਾ, ਬਹਿਣਾ, ਸੌਣਾ, ਚੱਲਣਾ, ਬੋਲਣਾ, ਹੱਸਣਾ, ਰੋਣਾ, ਸਭ ਕੁਝ ਜਦੋਂ ਖਾਣਾ ਧਰਮ ਦੇ ਅਨੁਸਾਰ ਹੋ ਜਾਵੇ ਫਿਰ ਬੰਦਾ ਧਰਮਖੰਡੀ ਹੁੰਦਾ। ਇੱਥੋਂ ਸੁਰਤ ਨੇ ਚੱਲਣਾ ਹੈ, ਇਹਤੋਂ ਚੱਲ ਕੇ ਗਿਆਨ ਕਾਂਡ ਦੇ ਵਿੱਚ ਪਹੁੰਚਣਾ। ਪ੍ਰਕਿਰਤੀ ਵਿੱਚ ਜੋ ਕੁਝ ਬਣਿਆ ਸਭ ਨਿਯਮ ਬੰਦ ਹੈ। ਇੱਥੇ ਤਾਰੇ ਨੇ, ਸਿਤਾਰੇ ਨੇ, ਦਿਨ ਨੇ, ਰਾਤ ਨੇ, ਮਹੀਨੇ ਨੇ, ਇਹ ਸਾਰੇ ਜਿਹੜੇ ਨਿਯਮ ਬੰਦ ਨੇ। ਇਹ ਨਹੀਂ ਵੀ ਅੱਜ ਸ਼ਨੀਵਾਰ ਅਤੇ ਕੱਲ੍ਹ ਵੀ ਸ਼ਨੀਵਾਰ ਹੋਵੇਗਾ। ਅਸੀਂ ਮਕਾਨ ਬਣਦੇ ਕਿੱਡੇ ਕੱਡੀਆਂ ਵੇਖੋ, ਬਿਲਡਿੰਗਾਂ ਬਣੀਆਂ ਨੇ, ਇਹ ਵੀ ਤਰਤੀਬ ਨਾਲ ਬਣੀਆਂ ਨੇ। ਰਾਜ ਨੂੰ, ਮਿਸਤਰੀ ਨੂੰ ਕਿਤੇ ਇੱਟਾਂ ਲਾਉਂਦਿਆਂ ਵੇਖੋ, ਇੱਟ ਦੇ ਉੱਤੇ ਇੱਟ ਧਰਦਾ ਹੈ, ਉਹਦੀ ਕਸ਼ਿਸ਼ ਬਣਾਉਂਦਾ ਹੈ, ਫਿਰ ਦੀਵਾਰ ਹੁੰਦੀ ਹੈ। ਜੇ ਇੱਟ ਨੂੰ ਇੱਟ ਸਾਹਮਣੇ ਰੱਖ ਦੇਵੇ ਤਾਂ ਉਸੇ ਨੂੰ ਡਿੱਗ ਪਵੇ। ਆਹ ਤੁਸੀਂ ਕੱਪੜੇ ਪਾਏ ਨੇ, ਦੋ ਧਾਗੇ ਨੇ, ਹੋਰ ਕੀ ਹੈ? ਇੱਕ ਤਾਣਾ ਅਤੇ ਇੱਕ ਪੇਟਾ ਹੈ, ਧਾਗਿਆਂ ਦੀ ਖਿੱਚ ਬਣੀ ਹੈ, ਇਹ ਸਭ ਕੁਝ ਬਣਿਆ। ਸਰੀਰ ਦੇ ਆ ਦਰਿਆ ਨੇ, ਸਮੁੰਦਰ ਨੇ, ਸਭ ਨਿਯਮ ਬੰਦ ਨੇ। ਸਰੀਰ ਦੇ ਅੰਦਰ 98 ਡਿਗਰੀ ਤਾਪਮਾਨ ਚਾਹੀਦਾ ਹੈ। ਜੇ 97 ਜਾਂ 99 ਹੋ ਗਿਆ ਬੰਦਾ ਦੂਸ਼ਿਤ ਹੋ ਕੇ ਮੰਜੇ 'ਤੇ ਪੈ ਜਾਂਦਾ ਹੈ। ਇਸੇ ਪ੍ਰਕਾਰ ਖਾਣਾ ਜਿਹੜਾ ਧਰਮ ਦੇ ਅਨੁਸਾਰ ਹੋਣਾ, ਐਵੇਂ ਖਾ ਕੇ ਰੱਜ ਕੇ ਲੰਮੇ ਨਹੀਂ ਪੈ ਰਹਿਣਾ। ਇੱਥੋਂ ਧਰਮਖੰਡ ਤੋਂ ਯਾਤਰਾ ਸ਼ੁਰੂ ਹੋ ਕੇ ਗਿਆਨ ਕਾਂਡ ਵਿੱਚ ਜਾਂਦੀ ਹੈ, ਫਿਰ ਸੁਰਤ ਸ਼ਬਦ ਦੇ ਨਾਲ ਮਿਲ ਕੇ ਅੱਗੇ ਪ੍ਰਸਥਾਨ ਕਰਦੀ ਹੈ। ਤਰ੍ਹਾਂ ਤਰ੍ਹਾਂ ਦੇ ਭਾਵ ਦਿਸਦੇ ਨੇ, ਕੇਤੇ ਬ੍ਰਹਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ, ਕਿੰਨੇ ਬ੍ਰਹਮੇ ਘਾੜਤਾਂ ਨੂੰ ਘੜਨ ਵਾਲੇ ਦਿਸਦੇ ਨੇ, ਕਿੰਨੇ ਸ਼ਿਵਜੀ ਦਿਸਦੇ ਨੇ, ਕਿੰਨੇ ਰਾਜ ਯੋਗੀ ਦਿਸਦੇ ਨੇ ਕ੍ਰਿਸ਼ਨ ਵਰਗੇ, ਕਿੰਨੇ ਸੂਰਜ ਨੇ, ਕਿੰਨੇ ਤਰ੍ਹਾਂ ਦਾ ਪਾਣੀ ਹੈ, ਇਹ ਸਾਰਾ ਪਤਾ ਲੱਗ ਜਾਂਦਾ ਹੈ। ਅਸਲੀ ਰੱਬ ਨੂੰ ਵੇਖਣ ਵਾਸਤੇ ਪ੍ਰਕਿਰਤੀ ਨੂੰ ਵੇਖਣਾ ਜ਼ਰੂਰੀ ਹੈ। ਜਿਹੜਾ ਪ੍ਰਕਿਰਤੀ ਨੂੰ ਚੰਗੀ ਤਰ੍ਹਾਂ ਵੇਖ ਲੈਂਦਾ ਹੈ ਉਹ ਰੱਬ ਨੂੰ ਵੀ ਵੇਖ ਲੈਂਦਾ ਹੈ। ਉਹ ਫਿਰ ਰੱਬ ਸਵਾਰਿਆਂ ਦੇ ਦਰਸ਼ਨ ਹੁੰਦੇ ਨੇ, ਰੱਬ ਦੀ ਕਾਇਨਾਤ ਦੇ ਦਰਸ਼ਨ ਹੁੰਦੇ ਨੇ। ਫਿਰ ਸਰਮਖੰਡ ਵਿੱਚ ਸੁਰਤ ਚਲੇ ਜਾਂਦੀ ਹੈ। ਸਰਮਖੰਡ ਦਾ ਅਰਥ ਕੀ ਹੈ? ਮੁਸ਼ੱਕਤ, ਮਿਹਨਤ।
ਉੱਥੇ ਜਾ ਕੇ ਜਿਸ ਤਰ੍ਹਾਂ ਬੰਦਾ ਪਹਾੜੀ ਚੜ੍ਹਦਾ ਰੁਕਦਾ ਹੈ, ਚੜ੍ਹਦਾ ਰੁਕਦਾ ਹੈ, ਕਈ ਰੁਕੀ ਜਾਂਦੇ ਨੇ ਤੇ ਕਈ ਰੁਕ ਰੁਕ ਕੇ ਚੜ੍ਹਦੇ ਨੇ, ਉੱਥੇ ਜਾ ਕੇ ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਇਹ ਅੰਤਸ਼ਕਤ ਘਰਨਾ ਹੈ। ਜਦੋਂ ਇਹ ਘੜਿਆ ਗਿਆ ਇਹਨੂੰ ਪਰਮੇਸ਼ਰ ਦੇ ਗਲੇ ਦਾ ਹਾਰ ਬਣਾਉਣਾ ਹੈ। ਇੱਥੋਂ ਸੁਰਤ ਚੱਲ ਕੇ ਕਰਮ ਖੰਡ ਵਿੱਚ ਜਾਂਦੀ ਹੈ। ਕਰਮ ਦਾ ਅਰਥ ਹੈ ਬਖਸ਼ਿਸ਼, ਜਿੱਥੇ ਬਖਸ਼ਿਸ਼ ਹੀ ਬਖਸ਼ਿਸ਼ ਹੈ। ਇਹਨਾਂ ਨੇ ਫਲਾਣੇ ਮਹਾਂਪੁਰਖ ਨੇ ਲੈਂਟਰ ਪਾਇਆ, ਸੀਮਿੰਟ ਮੁੰਗਿਆ, ਦਰਾਬ ਚੁਕਾਉਣ ਲੱਗ ਗਏ, ਮੁੱਕਿਆ ਹੀ ਨਹੀਂ। ਉਹਨਾਂ ਦੇ ਹੱਥਾਂ ਦੇ ਵਿੱਚ ਕ੍ਰਾਂਤੀ ਆ ਜਾਂਦੀ ਹੈ, ਉਹਨਾਂ ਦੇ ਪੈਰਾਂ ਵਿੱਚ ਕ੍ਰਾਂਤੀ ਆ ਜਾਂਦੀ ਹੈ, ਉਹਨਾਂ ਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਆ ਜਾਂਦਾ ਹੈ। ਉਹ ਜੋ ਕਹਿਣ ਭਗਤ ਮੁਖ ਹੈ ਤੇ ਬੋਲਦੇ ਸੇ ਵਚਨ ਹੋ ਬੰਦੇ, ਉਹਨਾਂ ਦੇ ਵਚਨ ਪੂਰੇ ਹੋ ਜਾਂਦੇ ਨੇ। ਫਿਰ ਕਰਮ ਖੰਡ ਵਿੱਚ ਸੁਰਤ ਜਾਂਦੀ ਹੈ, ਫਿਰ ਸੱਚ ਖੰਡ ਵਸੇ ਨਿਰੰਕਾਰ, ਸੱਚ ਖੰਡ ਦੇ ਵਿੱਚ ਸੁਰਤ ਜਾ ਕੇ ਪਹੁੰਚ ਜਾਂਦੀ ਹੈ। ਜਿਹੜੇ ਐਸੇ ਧਰਮ ਖੰਡ ਤੋਂ ਲੈ ਕੇ ਆਪਣੀ ਯਾਤਰਾ ਕਰਦੇ ਨੇ, ਬੇਅੰਤ ਮਹਾਂਪੁਰਖ ਹੋਏ ਨੇ। ਸੋ ਆਪਣੇ ਨਜ਼ਦੀਕ ਹੀ ਸੱਚਖੰਡ ਵਾਸੀ ਬਾਬਾ ਸੋਹਣ ਸਿੰਘ ਸਾਹਿਬ ਜੀ, ਸੱਚਖੰਡ ਵਾਸੀ ਬਾਬਾ ਦਇਆ ਸਿੰਘ ਸਾਹਿਬ ਜੀ, ਜਿਨ੍ਹਾਂ ਨੂੰ ਇਸ ਪਦ ਦੀ ਪ੍ਰਾਪਤੀ ਸੀ। ਅਤੇ ਬ੍ਰਹਮ ਗਿਆਨੀ ਕੀ ਗੱਤ, ਬ੍ਰਹਮ ਗਿਆਨੀ ਜਾਣੇ, ਬ੍ਰਹਮ ਗਿਆਨੀ ਦੀ ਮਰਿਆਦਾ, ਉਹਦੀ ਚਾਲ, ਉਹਦੀ ਗੱਲ ਬ੍ਰਹਮ ਗਿਆਨੀ ਜਾਣ ਸਕਦਾ ਹੈ, ਦੂਜੇ ਨੇ ਕੀ ਜਾਣਨੀ ਹੈ। ਸੰਤ ਬਾਬਾ ਕਰਤਾਰ ਸਿੰਘ ਖਾਲਸਾ ਨਾਲ ਅਥਾਹ ਪਿਆਰ ਰਿਹਾ ਇਹ ਸੰਪਰਦਾ ਦਾ। ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਸੱਚਖੰਡ ਜਾਣਾ ਸੀ ਤਾਂ ਦਿਲੋਂ ਯਾਦ ਕੀਤਾ, ਅਤੇ ਸੰਤ ਕਰਤਾਰ ਸਿੰਘ ਜੀ ਬੰਬੇ ਸੀ, ਉਸੇ ਵੇਲੇ ਆ ਕੇ ਪਹੁੰਚੇ, ਉਨੇ ਦਿਨ ਰਹੇ। ਬਾਬਾ ਜੀ ਨੇ ਸਰੀਰ ਛੱਡਣਾ ਸੀ, ਕਹਿਣ ਲੱਗੇ ਤੁਸੀਂ ਜਾਣਾ ਨਹੀਂ, ਅਤੇ ਉਨੇ ਦਿਨ ਕਥਾ ਕਰਦੇ ਰਹੇ ਅਤੇ ਅਕੋਤਰੀ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਕਰਵਾਈ। ਬਾਬਾ ਦਇਆ ਸਿੰਘ ਨਾਲ ਅਥਾਹ ਪਿਆਰ ਰਿਹਾ ਹੈ, ਜੋ ਵੀ ਬਚਨ ਕਰਨਾ ਉਹ ਸਲਾਹ ਦੇ ਨਾਲ ਪੁੱਛ ਕੇ ਕਰਦੇ ਸੀ, ਇੰਨਾ ਪਿਆਰ ਰਿਹਾ ਹੈ ਮਹਾਂਪੁਰਖਾਂ ਦੇ ਨਾਲ। ਸੋ ਮਹਾਂਪੁਰਖਾਂ ਦੇ ਸੱਚਖੰਡ ਜਾਣ ਤੋਂ ਬਾਅਦ, ਸੋ ਬਾਬਾ ਠਾਕੁਰ ਸਿੰਘ ਸਾਹਿਬ ਜੀ ਜਿਹੜੀ ਸਿਮਰਨ ਦੀ ਮੂਰਤੀ ਸੀ, ਇੱਕ ਸਿਮਰਨ ਦੀ ਮੂਰਤੀ, ਸਿਮਰਨ ਦਾ ਸਰੂਪ, ਜਾਂ ਬਾਣੀ ਪੜ੍ਹਨੀ ਹੈ ਜਾਂ ਬਾਣੀ ਸੁਣੀ ਜਾਣੀ ਹੈ, ਹੋਰ ਉਹਨਾਂ ਨੂੰ ਕੋਈ ਕੰਮ ਨਹੀਂ। ਜਾਂ ਕੋਈ ਸੰਗਤ ਆਈ ਹੈ, ਜਲ ਪਾਣੀ ਆਪ ਛਕਾਉਣਾ ਆਪਣੇ ਹੱਥਾਂ ਦੇ ਨਾਲ, ਉਹਨਾਂ ਨੂੰ ਸੰਤੁਸ਼ਟੀ ਮਿਲਦੀ ਸੀ। ਆਪ ਜਿੰਨਾ ਚਿਰ ਜਲ ਪਾਣੀ ਨਹੀਂ ਛਕਾ ਲੈਂਦੇ, ਆਪ ਬਰਤਨ ਚੁੱਕਣੇ, ਆਪ ਸਾਫ਼ ਕਰਨੇ, ਇਹ ਉਹਨਾਂ ਦੇ ਅੰਦਰ ਸਿੱਖੀ ਜਿਹੜੀ ਸੀ ਨਾ, ਐਂ ਰਚੀ ਹੋਈ ਸੀ। ਉਹਨਾਂ ਮਹਾਂਪੁਰਖਾਂ ਨੇ ਬੇਅੰਤ ਹੀ ਵਿਦਿਆਰਥੀਆਂ ਨੂੰ ਸਿਮਰਨ ਦੇ ਵਿੱਚ ਲਾਇਆ, ਬੇਅੰਤੀ ਵਿਦਿਆਰਥੀਆਂ ਨੂੰ ਬਾਣੀ ਕੰਠ ਕਰਾਈ, ਔਰ ਬਾਣੀ ਸੁਣਦੇ ਰਹਿਣਾ ਜਾਂ ਬਾਣੀ ਪੜ੍ਹਦੇ ਰਹਿਣਾ। ਫਿਰ ਸਮਾਂ ਜਦੋਂ ਆਇਆ ਸ਼ਹੀਦਾਂ ਪਰਿਵਾਰਾਂ ਦੀ, ਉਹਨਾਂ ਬੜੀ ਸੇਵਾ ਕੀਤੀ ਹੈ, ਬਹੁਤ ਭਾਰੀ ਉਹਨਾਂ ਨੇ ਸ਼ਹੀਦਾਂ ਪਰਿਵਾਰਾਂ ਦੀ ਪਾਲਣਾ ਕੀਤੀ ਹੈ। ਜਿੱਥੇ ਜਿੱਥੇ ਕੋਈ ਆਉਂਦਾ ਸੀ ਬਾਬਾ ਜੀ ਇਸ ਚੀਜ਼ ਦੀ ਲੋੜ ਹੈ, ਉੱਥੇ ਹਰ ਇੱਕ ਚੀਜ਼ ਪਹੁੰਚਾਉਂਦੀ, ਗਰੀਬਾਂ ਦੀ ਮਦਦ ਕੀਤੀ ਹੈ, ਸਾਰੀ ਜ਼ਿੰਦਗੀ ਪਰਉਪਕਾਰ ਵਿੱਚ ਉਹਨਾਂ ਲਾ ਦਿੱਤੀ ਹੈ। ਪਰ ਉਪਕਾਰ ਨਿਤ ਚਿਤ ਵਧੇ ਨਾ ਹੀ ਕਛ ਪੋਚ, ਕੋਈ ਊਣਤਾ ਹੀ ਨਹੀਂ ਸੀ, ਕੋਈ ਨਿਊਨਤਾ ਹੀ ਨਹੀਂ, ਪਰ ਉਪਕਾਰ 24 ਘੰਟੇ ਕਰੀ ਜਾਂਦੇ ਸੀ। ਇੱਕ ਵਾਰ ਛਾਟਾ ਸਾਹਿਬ ਲੜੀਵਾਰ ਕਥਾ ਦਾ ਭੋਗ ਪੈਣਾ ਸੀ, ਦਾਸ ਨੇ ਪਾਉਣਾ ਸੀ, ਬੇਨਤੀ ਕੀਤੀ, ਬਾਬਾ ਦਇਆ ਸਿੰਘ ਸਾਹਿਬ ਜੀ ਨੇ ਵਿਆਖਿਆ ਵੀ ਬਾਬਾ ਜੀ ਦਰਸ਼ਨ ਦਿਓ ਉੱਥੇ ਸਾਡੇ ਵਿਦਿਆਰਥੀ ਨੇ। ਸੋ ਸਾਡੀ ਸੰਪਰਦਾ ਦੇ ਗਿਆਨੀ ਨੇ ਉਹਨਾਂ ਭੋਗ ਪਾਉਣਾ, ਦਰਸ਼ਨ ਦਿਓ, ਅਤੇ ਟਕਸਾਲ ਵਿੱਚ ਮੈਂ ਵੀ ਰਿਹਾ ਸੀ, ਆ ਗਏ ਅਤੇ 2 ਵਾਰਾਂ ਸਰੋਪਾ ਦਿੱਤਾ। ਮੈਂ ਕਿਹਾ ਬਾਬਾ ਸਰੋਪਾ ਤਾਂ ਲੈ ਲਿਆ, ਕਹਿੰਦੇ 1 ਵਾਰਾ ਹੋਰ ਤੁਹਾਨੂੰ ਸਰੋਪਾ ਦੇਣਾ। ਵਿਦਵਾਨਾਂ ਨਾਲ ਬਹੁਤ ਪਿਆਰ ਕਰਦੇ ਸੀ, ਬਹੁਤ ਸਤਿਕਾਰ ਕਰਦੇ ਸੀ। ਮੇਰਾ ਖਿਆਲ ਜਿੰਨੇ ਬਹੁਤੇ ਗਿਆਨੀ ਤੈਰਾਕੀ ਸਿੰਘ ਉਹਨਾਂ ਬਾਹਰ ਦੇ ਦੇਸ਼ਾਂ ਵਿੱਚ ਸੈੱਟ ਕਰ ਦਿੱਤੇ ਨੇ, ਬਹੁਤੇ ਜਿਹੜੇ ਉਹਨਾਂ ਦੇ ਨਾਲ ਰਹੇ ਨੇ ਉਹਨਾਂ ਨੂੰ ਬਾਹਰ ਭੇਜ ਦਿੱਤਾ ਕਿ ਜਾਓ ਆਪਣੇ ਪਰਿਵਾਰਾਂ ਦੀ ਪਾਲਣਾ ਕਰੋ। ਸੋ ਉਹਨਾਂ ਮਹਾਂਪੁਰਖਾਂ ਦਾ ਵੀ, ਸੋ ਅੱਜ ਆਪਾਂ ਜਸ ਗਾਉਣਾ ਹੈ ਜਿਨ੍ਹਾਂ ਨੇ ਮਹਾਨ ਬਖਸ਼ਿਸ਼ ਕੀਤੀ ਸ਼ਹੀਦਾਂ ਪਰਿਵਾਰਾਂ ਦੀ ਸਾਰ ਲਈ ਔਰ ਗਰੀਬਾਂ ਦੀ ਸਾਰ ਲਈ,
ਤੇ ਟਕਸਾਲ ਨੂੰ ਜਿਹੜਾ ਸੀ ਉਹ ਅਗਵਾਈ ਕੀਤੀ ਉਹਨਾਂ ਨੇ ਆਪਣੇ ਹੁੰਦਿਆਂ ਹੋਇਆਂ। ਸੋ ਉਸ ਟਕਸਾਲ ਦੇ ਵਿਦਿਆਰਥੀ ਜਨ ਕਨੇਡਾ ਤੋਂ ਆਸਟ੍ਰੇਲੀਆ ਤੋਂ ਇਕੱਤਰ ਹੋ ਕੇ ਹਰ ਸਾਲ ਸ਼ਹੀਦਾਂ ਸਿੰਘਾਂ ਦਾ ਪਾਵਨ ਦਿਨ ਮਨਾਉਂਦੇ ਨੇ। ਅੱਜ 5 ਰੋਜ਼ਾ ਸਮਾਗਮ ਜਿਹੜਾ ਮਨਾਇਆ ਜਾ ਰਿਹਾ ਹੈ। ਮੇਰੇ ਤੋਂ ਪਹਿਲਾਂ ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਦਾਸ ਨੂੰ ਹੁਕਮ ਹੋਇਆ, ਦਾਸ ਨੇ ਵੀ ਹਾਜ਼ਰੀ ਭਰੀ ਹੈ। ਸਾਡੇ ਸਤਿਕਾਰਯੋਗ, ਸਾਰਿਆਂ ਦੇ ਸਤਿਕਾਰਯੋਗ, ਕਿਉਂਕਿ ਬਾਬਾ ਬਿਧੀ ਚੰਦ ਸਾਹਿਬ ਦੀ ਹੰਸ ਬੰਸ ਐਸੀ ਹੈ, ਜਦੋਂ ਵੀ ਬਾਬਾ ਜੀ ਬਾਬਾ ਬੁੱਢਾ ਸਾਹਿਬ ਸਾਲ ਬਾਅਦ ਉੱਥੇ ਨਗਰ ਕੀਰਤਨ ਨਿਕਲਦਾ ਤੇ ਜਾਂਦੇ ਸੀ ਨਾ, ਤੇ ਦੀਵਾਨ ਵਿੱਚ ਜਾਣਾ ਤੇ ਬਾਬਾ ਜੀ ਨੇ ਆਪ ਸਪੀਕਰ ਫੜ ਲੈਣਾ। ਬਾਬਾ ਖੜਕ ਸਿੰਘ ਸਾਹਿਬ ਜੀ ਨੇ ਉਹਨਾਂ ਨੇ ਕਹਿਣਾ, ਬਹਾਦਰਾਂ ਦੀ ਕੌਮ ਆਈ ਹੈ, ਬਹਾਦਰਾਂ ਦੀ ਸੰਪਰਦਾ ਆਈ ਹੈ, ਬਹੁਤ ਮਾਣ ਪਿਆਰ ਕਰਦੇ ਸੀ। ਇਸੇ ਤਰ੍ਹਾਂ ਸਾਰੀਆਂ ਟਕਸਾਲਾਂ ਸਾਰੀਆਂ ਸੰਪਰਦਾਵਾਂ ਦੇ ਨਾਲ ਮਹਾਂਪੁਰਖਾਂ ਦਾ ਅਥਾਹ ਪਿਆਰ ਰਿਹਾ ਹੈ। ਉਸੇ ਤਰ੍ਹਾਂ ਬਾਬਾ ਅਵਤਾਰ ਸਿੰਘ ਸਾਹਿਬ ਜੀ ਦਾ ਸਾਰੇ ਇਲਾਕੇ ਨਹੀਂ ਸਾਰੇ ਦੇਸ਼ ਭਰ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਸੰਗਤਾਂ ਨਾਲ ਬਹੁਤ ਭਾਰੀ ਪਿਆਰ ਹੈ। ਤੁਸੀਂ ਪਿਆਰ ਨਾਲ ਸੱਦਿਆ, ਬਾਬਾ ਜੀ ਹਾਜ਼ਰੀ ਭਰਨ ਵਾਸਤੇ ਆਏ। ਇੱਕ ਨਿਵੇਦਨ ਹੈ ਸਾਰੀਆਂ ਸੰਗਤਾਂ ਨੂੰ, ਭਾਈ ਕੱਲ੍ਹ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਨੇ। ਸੱਚਖੰਡ ਵਾਸੀ ਮਹਾਂਪੁਰਖ ਬਾਬਾ ਸੋਹਣ ਸਿੰਘ ਸਾਹਿਬ ਜੀ ਦੀ ਸਲਾਨਾ ਬਰਸੀ ਹੈ 21 ਮਾਰਚ ਨੂੰ 8 ਚੇਤਰ ਨੂੰ, ਅਤੇ ਕਿਰਪਾ ਕਰਕੇ ਰਾਤ ਨੂੰ ਕੀਰਤਨ ਦਰਬਾਰ ਹੋਵੇਗਾ 7 ਨੂੰ, 8 ਨੂੰ ਭੋਗ ਪੈ ਕੇ ਸਾਰੀ ਦੇ ਦੀਵਾਨ ਸਜਣਗੇ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਮਹਾਂਪੁਰਖਾਂ ਵੱਲੋਂ ਬੇਨਤੀ ਹੈ ਕਿ ਭਾਈ ਸਾਰੇ ਪਹੁੰਚ ਕਰਕੇ, ਸੋ ਮਹਾਂਪੁਰਖਾਂ ਦੀ ਬਰਸੀ 'ਤੇ ਆਏ ਵਿਦਵਾਨਾਂ ਸੱਜਣਾਂ ਦੇ ਵਿਚਾਰ ਸਰਵਣ ਕਰਕੇ ਆਪਣਾ ਜੀਵਨ ਸਫਲ ਕਰਨ ਦਾ ਯਤਨ ਕਰੋ ਜੀ। ਦਾਸ ਕੋਲੋਂ ਵਿਚਾਰਾਂ ਕਰਦਿਆਂ ਨੇ ਇੱਕ ਪ੍ਰਕਾਰ ਦੀਆਂ ਤਰੁੱਟੀਆਂ ਹੋ ਜਾਂਦੀਆਂ ਨੇ, ਸੱਚੇ ਪਾਤਸ਼ਾਹ ਬਖਸ਼ ਲੈਣ। ਦਿਓ ਸੱਜਣ ਸੀਸੜੀਆਂ 'ਚ ਹੋਵੇ ਸਾਹਿਬ ਸੁਮੇਲ। ਬਾਬਾ ਜੀ ਨੂੰ ਬੇਨਤੀ ਕਰਾਂਗੇ, 2 ਮਿੰਟ ਬਾਬਾ ਜੀ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ, ਫਿਰ ਬਾਬਾ ਜੀ ਨੂੰ ਕਹਾਂਗੇ। ਸੋ ਅੱਗੇ ਰਵਾਨਾ ਹੋਣ ਵਾਸਤੇ ਆਓ, ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।